यज्ञ जाम मैं करता राजवीर ने। ओ राजवीर सर वेलकम। राजवीर जी इन्हें मेरे दोस्त की बेटी जो लंदन तो आए जी जिन्हें बारे अपनी फोन ते गल हुई। हेलो मिस्टर राजवीर जयवंदा जवंदा सॉरी। सो राजवीर मैं चाहना तुसी इन्हां नूं फादर साहब नाल मिलाओ, इस बहाने पंजाबी देख लेंगे जी ते एक ऑनेस्ट पुलिस अफसर ते रिसर्च भी पूरी हो जाएगी। श्योर राइट ओके। वाहेगुरु जी का खालसा वाहेगुरु जी की फतेह। सत्कारयोग साध संगत जी, एक गुरद्वारा मीरी पीरी साहब की कार सेवा का प्रोग्राम लैके असी हमेशा ही तुहाडे सन्मुख हफ्ते विच दो वारी आउंदे हाँ, सोमवार 9:15 तो 10:15 और शुक्रवार 8:30 तो 9:30। यह प्रोग्राम तुसी MA TV 793 ते UK यूरोप ते डैलस अमेरिका विखे भी देख रहे हो। इस प्रोग्राम विच साडी वध तों वध कोशिश हुंदी है जो मौजूदा सिख पंथ नाल जां पंजाब नाल वापर रहा है उस बारे जानकारी सांझी कीती जावे ते संगतां दे विचार सुने जाण। और MA TV हमेशा ही सिख पंथ दी चढ़दी कला लई कम करदा है। अज असी एक विचार करांगे कि जिहड़ी श्रोमणी गुरद्वारा प्रबंधक कमेटी ने एक कह लो तुगल की फरमान जारी किया सी कि जिहड़ा भी 5 तरीक नूं 5 जनवरी नूं दसम पातशाह गुरु महाराज के जन्मदिन मनाएगा उत्थे श्रोमणी कमेटी का कोई प्रचारक रागी ढाडी नहीं जाएगा। पहली तो गल सारी दुनिया ते सिद्ध हो गया, घट्टो घट 80% लोगों ने जां गुरु घर ने 5 जनवरी नूं ही गुरु महाराज का जन्मदिन मनाया। और इत्थे जे कह लो भी ये नमोशी आ श्रोमणी कमेटी लई कि तुहाडा हुक्म ना पंजाब च किसी ने मन्या ते ना पंजाब तो बाहर किसी ने मन्या। जिहड़ा तुसी कैलेंडर लई फिरदे हो वो संगतां ने रद्द कर दिता, तो तुहानू इस उत्ते गौर करनी चाहिए आ भी जे अगे तो भी इदां दा तुसी फरमान जारी करोगे तो वो किसे सिख ने मनना नहीं। दूसरी गल है जिहड़ी संगतां ने तां मन लिया भी तुसी उन्हां दे फंक्शन दे उत्ते किसे श्रोमणी कमेटी दे मुलाजम जां प्रचारक नूं नहीं भेजना, पर तुसी आप ही 6 ते 7 जनवरी नूं दादर श्री गुरु सिंह सभा विखे प्रकाश उत्सव मनाया गया जिस विच तुहाडे 3 जथेदार समेत गुरबचन सिंह जथेदार दे उत्थे पहुँचे। ये हुक्म जिहड़ा तुहाडा सी श्रोमणी कमेटी का वो तो तुहाडे जथेदार ने भी नहीं मन्या ते रिजैक्ट कर दिता। फिर होया इंज कि उत्थे जिहड़ा गायक मीका सी ते जसपिंदर सिंह नरूला जिहड़े मोने कोने सी उन्होंने उत्थे कीर्तन किया ते जथेदार साहब ने उन्हां नूं सरोपे भी दिते। जे सरोपे तक ही गल नहीं, उस तों बाद वो गुरु घर दे विच ही जथेदार साहब ने बीबियां कोलों मत्थे भी टकवाए। बीबिया ने पैसे रख के मत्थे टेके पर जथेदार ने किसी नूं मना नहीं किया, वो आशीर्वाद ही दिंदे रहे कि ये गुरु डम नालों घटिया कि महाराज की हजूरी दे विच तुसी बीबिया को मत्थे टकाओ और जिहड़े मोने कोन्या उन्हां नूं सोपे काल तख्त दा जथेदार देवे, एदू वड्डी माड़ी गल की हो सकती है। साध संगत जी, ये विचारन वाली ये गल है कि ये मनोहोर ने मुक्त होर ने
ਕਹਿੰਦੇ ਕੁਝ ਨੇ, ਕਰਦੇ ਕੁਝ ਨੇ, ਔਰ ਇਹਨਾਂ ਨੂੰ ਨਾ ਤਾਂ ਪੰਥ ਦਾ ਦਰਦ ਆ, ਨਾ ਇਹ ਰਹਿਤਨਾਮਿਆਂ 'ਤੇ ਚੱਲਦੇ ਆ, ਨਾ ਹੀ ਇਹਨਾਂ ਦੇ ਲਈ ਕੋਈ ਕਾਨੂੰਨ ਆ। ਹੁਣ ਉੱਥੇ ਕਿਹੜੀ ਅਸਾਲਟੀ ਆ ਜਿਹੜੀ ਜਥੇਦਾਰ ਨੂੰ ਖਿੱਚ ਕੇ ਪੇਸ਼ ਕਰੇ ਵੀ ਭਲਿਆ ਲੋਕਾ ਇੱਧਰ ਆ ਜਾ, ਹੁਣ ਤੇਰੀ ਵਾਰੀ ਆ, ਕਿਉਂਕਿ ਇਹ ਫੋਟੋਆਂ ਮੱਥੇ ਟਿਕਾਉਣ ਦੀਆਂ ਅਖਬਾਰਾਂ ਵਿੱਚ ਆ ਚੁੱਕੀਆਂ ਨੇ। ਹਾਂਜੀ, ਇਸ ਕਰਕੇ ਅੱਜ ਇਸ ਉੱਤੇ ਅਸੀਂ ਖੁੱਲ੍ਹ ਕੇ ਵਿਚਾਰ ਕਰਾਂਗੇ ਕਿ ਜਿਹੜੇ ਇਹ ਜਥੇਦਾਰ ਸਾਹਿਬ ਸ੍ਰੀ ਗੁਰੂ ਸਿੰਘ ਸਾਹਿਬਾ ਦਾਦਰ ਵਿਖੇ ਇਹਨਾਂ ਜੋ ਕੀਤਾ ਕਿ ਉਹ ਜਾਇਜ਼ ਹੈ ਜਾਂ ਨਜਾਇਜ਼ ਹੈ, ਜਾਂ ਜੋ ਇਹ ਫਰਮਾਨ ਜਾਰੀ ਕੀਤਾ ਸ਼੍ਰੋਮਣੀ ਕਮੇਟੀ ਨੇ, ਅਸੀਂ ਜਿਹੜਾ ਵੀ ਗੁਰੂ ਘਰ 5 ਜਨਵਰੀ ਨੂੰ ਦਸਮ ਪਿਤਾ ਮਹਾਰਾਜ ਦਾ ਜਨਮ ਦਿਨ ਮਨਾਏਗਾ, ਅਸੀਂ ਉੱਥੇ ਕੋਈ ਵੀ ਸ਼੍ਰੋਮਣੀ ਕਮੇਟੀ ਦਾ ਪ੍ਰਚਾਰਕ ਨਹੀਂ ਭੇਜਾਂਗੇ। ਬਸ ਸਾਹਿਬ ਜਦੋਂ ਇੱਦਾਂ ਦੇ ਇਹ ਹੁਕਮਨਾਮੇ ਜਾਰੀ ਕਰਦੇ ਆ ਜਾਂ ਮਤੇ ਪਾਸ ਕਰਦੇ ਆ ਜਾਂ ਅਖਬਾਰੀ ਬਿਆਨ ਦਿੰਦੇ ਆ, ਉਹ ਜਦੋਂ ਦੁਨੀਆ ਉਹਨਾਂ ਨੂੰ ਰਿਜੈਕਟ ਕਰਦੀ ਆ, ਅਤੇ ਫਿਰ ਰਿਜੈਕਟ ਕਰਨ ਦੇ ਬਾਅਦ ਇਹ ਆਪ ਹੀ ਉੱਦਾਂ ਕੰਮ ਕਰਨ ਲੱਗ ਪੈਂਦੇ ਆ ਜੋ ਦੁਨੀਆ ਜਿੱਥੇ ਉਹਨਾਂ ਪ੍ਰੋਗਰਾਮ ਰੱਖੇ ਹੋਏ ਆ, ਫਿਰ ਇਹਨਾਂ 'ਤੇ ਕੀ ਭਾਣਾ ਬੀਤਦਾ ਵਾ ਅਤੇ ਇਹਨਾਂ ਨੂੰ ਕੀ ਸਜ਼ਾ ਮਿਲਣੀ ਚਾਹੀਦੀ ਹੈ? ਦੇਖੋ, ਪਹਿਲਾਂ ਤਾਂ ਇਹਨਾਂ ਕੈਲੰਡਰ ਦੀ ਜਿਹੜੀ ਗੱਲ ਤੋਰੀ ਸੀ ਨਾ, ਹਾਂਜੀ, ਅਤੇ ਕੈਲੰਡਰ ਬਾਰੇ ਅਸੀਂ ਅੱਗੇ ਵੀ ਪ੍ਰੋਗਰਾਮ 'ਤੇ ਕਹਿ ਚੁੱਕੇ ਵੀ ਸਾਰੀ ਦੁਨੀਆ ਦੇ ਵਿੱਚ ਤਕਰੀਬਨ 80% ਤੋਂ ਜ਼ਿਆਦਾ ਲੋਕਾਂ ਨੇ ਨਾ, ਸਿੱਖਾਂ ਨੇ ਇਹਨਾਂ ਟੋਟਲੀ ਤੌਰ 'ਤੇ ਰਿਜੈਕਟ ਕੀਤਾ, ਇਹਨਾਂ ਕੈਲੰਡਰ ਵੀ ਰਿਜੈਕਟ ਕੀਤਾ, ਭਾਵੇਂ ਕਾਫੀ ਸਾਲਾਂ ਬਾਅਦ ਰਿਜੈਕਟ ਕੀਤਾ, ਬੜੀ ਪਲੈਨ ਦੇ ਨਾਲ ਇੱਥੇ ਗੁਰੂ ਘਰਾਂ ਨੇ ਤਗੜੇ ਤਗੜੇ ਕੈਲੰਡਰ ਛਾਪੇ ਆ, ਔਰ ਸਾਰੇ 2018 ਦੇ ਉਹਦੇ ਵਿੱਚ ਉਹਨਾਂ ਨੇ ਇਹ 5 ਜਨਵਰੀ ਜਿਹੜਾ ਪੱਕੇ ਤੌਰ 'ਤੇ ਸਥਿਤ ਕਰਤੀ ਆ ਗੁਰੂ ਗੋਬਿੰਦ ਸਿੰਘ ਗੁਰਪੁਰਬ। ਜਿਹੜੀ ਇਹਨਾਂ ਦੀ ਉਸ ਹਾਲਾਤ ਦੇ ਵਿੱਚ ਇਹ ਕਹਿਣਾ ਵੀ 25 ਦਸੰਬਰ ਨੂੰ ਤੁਸੀਂ ਮਨਾਓ, ਜਥੇਦਾਰਾਂ ਨੇ ਬਿਲਕੁਲ ਝੂਠ ਬੋਲਿਆ, ਮਕਾਰੀ ਕੀਤੀ ਆ, ਇਹਨਾਂ ਨੂੰ ਇੱਦਾਂ ਦੀ ਟੱਕਰ ਨਹੀਂ ਸੀ ਕੌਮ ਦੇ ਨਾਲ ਲੈਣੀ ਚਾਹੀਦੀ। ਫਿਰ ਹੈਗਾ ਵੀ ਜਿਹੜਾ ਮਰਿਆਦਾ ਦੀ ਇਹ ਗੱਲ ਜਦੋਂ ਵੀ ਕਰਦੇ ਆ, ਮਰਿਆਦਾ ਦੇ ਖਰੜੇ ਦੀ ਆਸਰਾ ਲੈ ਕੇ ਇਹ ਕੋਈ ਨਾ ਕੋਈ ਹੁਕਮਨਾਵਾਂ ਜਾਂ ਕੋਈ ਆਪਣਾ ਕੋਈ ਸੰਦੇਸ਼ ਜਾਰੀ ਕਰਦੇ ਆ, ਉਸ ਸੰਦੇਸ਼ ਨੂੰ ਜਿਹੜੀ ਇੱਦਾਂ ਇਸ ਤਰੀਕੇ ਨਾਲ ਜਦੋਂ ਪਿੱਠ ਦਿੰਦੇ ਆ, ਇਹਨਾਂ ਨੇ ਟੋਟਲੀ ਤੌਰ 'ਤੇ ਜਥੇਦਾਰ ਦੀ ਪਦਵੀ ਦਾ ਵਕਾਰ ਜਿਹੜਾ ਆ ਉਹਨੂੰ ਪੈਰਾਂ ਦੇ ਵਿੱਚ ਰੋਲਿਆ। ਹੁਣ ਦੇਖੋ ਨਾ, ਅੱਜ ਕੱਲ੍ਹ ਤਾਂ ਮੀਡੀਆ ਇੱਦਾਂ ਦਾ, ਮੀਡੀਆ ਦੇ ਵਿੱਚ ਬੜੇ ਬੜੇ ਹਾਦਸੇ ਜਦੋਂ ਹੁੰਦੇ ਆ, ਕੋਈ ਵੀ ਗੱਲ ਹੁੰਦੀ ਆ ਸਾਰੀ ਮੀਡੀਆ 'ਤੇ ਆ ਜਾਂਦੀ ਆ, ਅਤੇ ਜਥੇਦਾਰ ਉਸੇ ਸਮਾਗਮ ਦੇ ਵਿੱਚ 6-7 ਜਨਵਰੀ ਨੂੰ ਸਮਾਗਮ ਆ, ਇਹ ਆਪ ਐਲਾਨ ਕਰ ਰਿਹਾ ਵੀ 5 ਜਨਵਰੀ ਨੂੰ ਕੋਈ ਮਨਾਵੇ ਨਾ, 5 ਜਨਵਰੀ ਨੂੰ ਮਨਾਉਣ ਵਾਲਾ ਮਰਿਆਦਾ ਤਾਂ ਉਲਟ ਹੋਊਗਾ, ਅਕਾਲ ਤਖ਼ਤ ਦੇ ਹੁਕਮਨਾਮੇ ਦੇ ਉਲਟ ਹੋਊਗਾ, ਇਹ ਸਾਡੇ ਕੈਲੰਡਰ ਦੇ ਉਲਟ ਹੋਊਗਾ, ਇਹਨੇ ਕਈ ਕੁਛ ਕਿਹਾ ਇਹਨਾਂ ਨੇ। ਔਰ ਲੇਕਿਨ ਆਪ ਹੀ ਇਹ 6-7 ਜਨਵਰੀ ਨੂੰ ਖੁਦ ਉੱਥੇ ਜਾ ਕੇ ਪਹੁੰਚਦੇ ਆ ਔਰ ਪੂਰਾ ਸਾਰਾ ਅਟੈਂਡ ਕਰਦੇ ਆ, ਔਰ ਫਿਰ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਇਹ ਜਥੇਦਾਰ ਮੱਥੇ ਟਿਕਾਉਂਦਾ ਆ, ਬੀਬੀਆਂ ਮੱਥਾ ਟੇਕ ਰਹੀਆਂ, ਸੰਗਤ ਦਾ ਸੰਗਤ ਨੂੰ ਜਿੰਨੀ ਕੁ ਜਾਣਕਾਰੀ ਉਸ ਹਿਸਾਬ ਨਾਲ ਇਹਨਾਂ ਦਾ ਸਤਿਕਾਰ ਕਰਦੀ ਆ ਸੰਗਤ 'ਤੇ, ਮੇਰਾ ਤਕਰੀਬਨ ਇਹਨਾਂ ਨੂੰ ਬਹੁਤ ਉੱਚੀ ਉੱਚੀ ਪਦਵੀ ਕਹਿ ਕੇ ਜਿੰਨਾ ਇਹਨਾਂ ਨੂੰ ਉੱਚਾ ਸ਼ਬਦ ਦੇ ਦਿੰਦੇ ਆਪਾਂ ਮਾਣ ਸਤਿਕਾਰ ਦਾ, ਉੱਦਾਂ ਹੀ ਸੰਗਤ ਮੰਨਣ ਲੱਗ ਪੈਂਦੀ ਆ। ਪਰ ਇਹਨਾਂ ਨੂੰ ਇੰਨੀ ਤੱਕ ਹੋਣੀ ਚਾਹੀਦੀ ਆ ਵੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਵੀ ਔਰ ਬਾਹਰ ਵੀ ਸਿੱਖ ਜਿਹੜਾ ਸਿੱਖਾਂ ਦਾ ਜਥੇਦਾਰ ਕਿਤੇ ਆਪਣੇ ਗੋਡਿਆਂ ਨੂੰ ਹੱਥ ਨਹੀਂ ਲਵਾ ਸਕਦਾ, ਪੈਰਾਂ ਨੂੰ ਮੱਥਾ ਨਹੀਂ ਟੇਕ ਸਕਦਾ, ਔਰ ਇਹਨਾਂ ਨੇ ਬਹੁਤ ਕੁਤਾਈ ਕੀਤੀ। ਪਰ ਬਾਲ ਸਾਹਿਬ ਇਹ ਤਾਂ ਉੱਥੇ ਖਲੋਤਾ ਆਰਾਮ ਦੇ ਨਾਲ ਨਾ, ਦੇਖੋ ਦੇਖਿਆ ਗਿਆ ਆ। ਔਰ ਫਿਰ ਹੈਗਾ ਵੀ ਇਹ ਆਮ ਤੌਰ 'ਤੇ ਤਕਰੀਬਨ ਇਹਨਾਂ ਨੇ ਹਰ ਚੀਜ਼ ਦੀ ਛਿੱਲ ਲਾਉਣੀ ਵਾਲ ਦੀ ਨਾ, ਕੋਈ ਅਧੇੜ ਨਹੀਂ, ਕੋਈ ਬੰਦਾ ਗੱਲ ਕਰਦਾ ਉਹਨੂੰ ਕਾਲ ਤਖ਼ਤ ਸੱਦ ਲਿਆਓ, ਕੋਈ ਬਾਦਲ ਵਿਰੋਧੀ ਕੋਈ ਬੰਦਾ ਦਿਸ ਪਏ ਮੋਨੇ ਕੋਨੇ ਕਿਤੇ ਕੀਰਤਨ ਬਾਜੇ ਨੂੰ ਫੜਦਾ ਉਹਨੂੰ ਇਹ ਕਾਲ ਤਖ਼ਤ ਸੱਦ ਲਿਆਓ, ਜੇ ਕਿਸੇ ਨੇ ਸਰੋਪਾ ਦਿੱਤਾ ਤਾਂ ਉਹ ਜਿਹੜੀਆਂ ਸਾਰੀਆਂ ਗੱਲਾਂ 'ਤੇ ਇਹ ਚੋਟਾਂ ਲਾਉਂਦੇ ਸੀ ਅਤੇ ਤੋਮਤਾਂ ਲਾਉਂਦੇ ਸੀ ਇਹਨਾਂ ਸਰੋਪੇ ਦੇ ਕੇ ਮੋਨਿਆਂ ਤੋਂ ਕੀਰਤਨ ਕਰਾ ਕੇ, ਮੈਂ ਇਹ ਨਹੀਂ ਕਹਿੰਦਾ ਮੋਨਿਆਂ ਦਾ ਕੀਰਤਨ ਕਰਨਾ ਕੋਈ ਹੱਕ ਨਹੀਂ ਗਾ, ਜਿੱਥੇ ਜਿੱਥੇ ਅਧਿਕਾਰ ਹੈਗਾ ਲੋਕ ਕੀਰਤਨ ਕਰ, ਕੀਰਤਨ ਸਿੱਖਦੇ ਵੀ ਆ। ਲੇਕਿਨ ਇਹਨਾਂ ਦਾ ਤਾਂ ਫਰਮਾਨ ਸੀ ਨਾ SGPC ਦਾ, ਅਤੇ ਇਸ ਇਹਨਾਂ ਦੇ ਫਰਮਾਨ ਸੀ ਵਿੱਚ ਇਹਨਾਂ ਨੇ ਉਹਨਾਂ ਨੂੰ ਸਰੋਪੇ ਵੀ ਦਿੱਤੇ ਆ, ਸਮਾਗਮ ਵੀ ਅਟੈਂਡ ਕੀਤੇ ਆ, ਇਹਨਾਂ ਨੇ ਉੱਥੇ ਕੀ ਕੀ ਹੋਰ ਗਲਤੀਆਂ ਕੀਤੀਆਂ, ਕੀ ਉੱਥੇ ਛੁਪਿਆ ਪਿਆ ਆ, ਅਤੇ ਪੈਸਾ ਧੇਲਾ ਤਾਂ ਆਮ ਇਕੱਠਾ ਕਰਦੇ ਆ, ਔਰ ਜਿਹੜੀਆਂ ਚੀਜ਼ਾਂ ਬਹੁਤ ਕੌਮ ਵਾਸਤੇ ਮੇਰਾ ਸ਼ਰਮਨਾਕ ਚੀਜ਼ਾਂ ਆ ਨਾ। ਅਤੇ ਇੱਕ ਚੀਜ਼ ਤਾਂ ਤੈਅ ਹੋ ਗਈ ਆ ਵੀ ਇਹਨਾਂ ਨੂੰ ਗਾਂਹ ਤੋਂ ਇੰਨੀ ਕੁ ਅਕਲ ਜ਼ਰੂਰ ਆਵੇ ਵੀ ਇਹ ਆਉਂਦੇ ਸਮੇਂ ਦੇ ਵਿੱਚ ਗੁਰੂਆਂ ਦੇ ਗੁਰਪੁਰਬ ਜਾਂ ਗੁਰੂਆਂ ਦੇ ਸ਼ੁਭ ਦਿਹਾੜੇ ਨੂੰ ਇਹਨਾਂ ਅਫਸਰਾਂ ਨੂੰ ਕੋਈ ਚੈਲੇਂਜ ਨਾ ਕਰਨ, ਸਿੱਖ ਕੌਮ ਜਿਹੜੀ ਆ
ਇਹ ਇਹਨਾਂ ਨੂੰ ਇਸ ਤਰੀਕੇ ਦੇ ਨਾਲ ਇੱਦਾਂ ਬਰਦਾਸ਼ਤ ਨਹੀਂ ਕਰੂਗੇ ਜੋ ਕੁਛ ਇਹਨਾਂ ਪਿੱਛੇ ਸਮੇਂ 'ਚ ਕੀਤਾ। ਸਿਆਣਾ ਬੰਦਾ ਥੋੜ੍ਹਾ ਸਮੇਂ ਤੋਂ ਸਿੱਖ ਜਾਵੇ। ਪਰ ਜਿਹੜੀ ਕਰਤੂਤ ਇਹਨਾਂ ਨੇ, ਕਰਤੂਤ ਹੀ ਆਖਾਂਗੇ, ਜਿਹੜੀ ਇਹਨਾਂ ਨੇ ਆਹ ਗੱਲ ਕੀਤੀ ਉਸ ਸਮਾਗਮ ਦੇ ਵਿੱਚ ਜੋ ਨਮੋਸ਼ੀਆਂ ਤਿੰਨਾਂ ਜਥੇਦਾਰਾਂ ਨੇ ਵੈਸੇ ਉੱਥੇ ਸ਼ਾਮਿਲ ਹੋ ਕੇ ਇਹ ਕੌਮ ਦੇ ਹਿੱਸੇ ਪਾਈਆਂ, ਆਪਣੀਆਂ ਗੱਲਾਂ ਨੂੰ ਉਹਨਾਂ ਦੇ ਉਹਨਾਂ ਹੀ ਮੇਰਾ ਪਰਚਿਆਂ ਦੇ ਉੱਤੇ ਦੀ ਚੱਲ ਕੇ ਗਏ ਆ। ਇਹ ਮਾੜੀ ਗੱਲ ਕੀਤੀ ਹੈ ਵੈਸੇ, ਸਿੱਖ ਕੌਮ ਨੂੰ ਸਮਝਣਾ ਚਾਹੀਦਾ ਇਹਨਾਂ 'ਤੇ ਨੋਟਿਸ। ਇਹਨਾਂ ਨੂੰ ਜਦੋਂ ਇਹ ਦੂਸਰੇ ਬੰਦਿਆਂ ਨੂੰ ਇਹ ਸਜਾਵਾਂ ਦਿੰਦੇ ਆ, ਉੱਥੇ ਕਹਿ ਦਿੰਦੇ ਆ ਇਹਨਾਂ ਤਲਬ ਕਰ ਲਓ, ਇਹ ਜਦੋਂ ਅਕਾਲ ਤਖ਼ਤ ਜਥੇਦਾਰ ਇਹੋ ਜਿਹੀਆਂ ਵੱਡੀਆਂ ਭਾਰੀਆਂ ਗਲਤੀਆਂ ਕਰਦਾ, ਇਹਨੂੰ ਤਲਬ ਕੌਣ ਕਰੂ? ਦੇਖੋ ਬਾਹਰਲੇ ਸਿੱਖ ਜਿਹੜੇ ਆ ਨਾ, ਤਕਰੀਬਨ ਕਈਆਂ ਗੱਲਾਂ 'ਚ ਆਪ ਹੀ ਕਨਫਿਊਜ਼ ਆ ਬਾਹਰਲੇ ਸਿੱਖ, ਤਾਂ ਮੇਰਾ ਵੀ ਇਹ ਹੈਗਾ ਵੀ ਹੁਣ ਜਿੱਦਾਂ ਨਾ ਕੋਈ ਸ਼ੋਸ਼ੇ ਪੰਜ ਆ ਸ਼ੋਸ਼ਾ ਜਿਹਾ ਲੱਭਦੇ ਰਹਿੰਦੇ ਆ, ਹੁਣ ਸਾਡੇ ਕੈਨੇਡਾ ਅਮਰੀਕਾ ਵਾਲੇ ਬੰਦਿਆਂ ਕੋਲ ਕੰਮ ਹੀ ਕੋਈ ਨਹੀਂ, ਉਹਨਾਂ ਦੀ ਕੋਈ ਜਥੇਬੰਦਕ ਸੱਤਾ ਹੀ ਇੱਦਾਂ ਦੀ ਹੈ ਨਹੀਂ ਵੀ ਉਹ ਗੁਰਦੁਆਰੇ ਵਿੱਚੋਂ ਕੋਈ ਨਾ ਕੋਈ ਫਰਮਾਨ ਜਿਹਾ ਆਪਣਾ ਕੱਢ ਕੇ ਉਹ ਵੀ ਆਪਣਾ ਬੁੱਤਾ ਸਾਰੀ ਜਾਂਦੇ ਆ, ਉਹ ਵੀ ਤਕਰੀਬਨ ਇੱਦਾਂ ਦੀ ਗੱਲ ਉਹਨਾਂ ਲੱਭ ਰਹੀ ਆ। ਜੇ ਹਾਈ ਕਮਿਸ਼ਨ ਦੇ, ਹੁਣ ਹਾਈ ਕਮਿਸ਼ਨ ਦੇ ਜਿਹੜੇ ਕੌਂਸਲੇਟ ਆ ਗੁਰਦੁਆਰਿਆਂ 'ਚ ਲੈਕਚਰ ਕਰਨ ਨਹੀਂ ਜਾਂਦੇ, ਉੱਥੇ ਕਹਿੰਦਾ ਲੈਕਚਰ ਬੁੱਕ ਨਹੀਂ ਹੁੰਦਾ, ਉਹਨਾਂ ਨੂੰ ਕੋਈ ਐਪਲੀਕੇਸ਼ਨ ਨਹੀਂ ਦਿੱਤੀ ਹੁੰਦੀ ਵੀ ਅਸੀਂ ਫਲਾਣੇ ਗਰੁੱਪ 'ਤੇ ਤੁਹਾਡੇ ਗੁਰਦੁਆਰੇ ਬੋਲਣ ਆਉਣਾ, ਅਸੀਂ ਆਈਏ ਕਿ ਨਾ ਆਈਏ। ਲੇਕਿਨ ਇਹ ਤਾਂ ਆਪਣੇ ਮੁੱਦਾ ਬਣਾ ਕੇ ਹੋਰ ਹੀ ਗੁਜ਼ਾਰੇ ਕਰਨ ਰਹੇ ਆ। ਲੇਕਿਨ ਦੂਜੇ ਪਾਸੇ ਮੈਂ ਦੇਖਦਾ ਨਾ ਵੀ ਤਕਰੀਬਨ ਹੈ ਵੀ ਇਹ ਵੀ ਇੱਕ ਸਾਡਾ ਉਹ ਡਿਸਕ੍ਰਿਮੀਨੇਟਰੀ ਜਿਹੜਾ ਇਸ਼ੂ ਹੈ ਬਣਾ ਕੇ ਆਪਣਾ ਗੁਜ਼ਾਰਾ ਕਰਦੇ ਆ। ਜਿਹੜੇ ਇੱਥੇ ਵਿਚਰਦੇ ਮਨਿਸਟਰ ਆ, ਬ੍ਰਿਟਿਸ਼ ਗੌਰਮੈਂਟ ਦੇ ਮਨਿਸਟਰ ਆ, ਇੱਥੇ ਦੇ ਐਮ ਪੀਜ਼ ਆ, ਕੈਨੇਡਾ ਅਮੈਰੀਕਾ ਦੇ ਐਮ ਪੀਜ਼ ਆ, ਇਹ ਉਹਨਾਂ ਨੂੰ ਕਿਹੜੇ ਆਧਾਰ ਦੇ ਉੱਤੇ ਮੇਰਾ ਹੈਗਾ ਵੀ ਸਟੇਜਾਂ 'ਤੇ ਸੱਦ ਸੱਦ ਕੇ ਲੈਕਚਰ ਕਰਾਉਂਦੇ ਆ ਅਤੇ ਉਹਨਾਂ ਦੇ ਸਰੋਪੇ ਦਵਾਉਂਦੇ ਆ, ਜਦੋਂ ਕਿ ਕੈਨੇਡਾ ਦੇ ਵਿੱਚ ਤਾਂ ਮੇਰਾ ਤਕਰੀਬਨ ਬਹੁਤੇ ਸਿੱਖਾਂ ਨੂੰ ਇੱਥੇ ਯੂਕੇ ਦੇ ਵਿੱਚੋਂ ਪਾਬੰਦੀਆਂ ਲੱਗੀਆਂ, ਉੱਥੇ ਤਕਰੀਬਨ 100-150 ਬੰਦਾ ਉੱਥੇ ਵੈਸੇ ਨਹੀਂ ਜਾ ਸਕਦਾ। ਔਰ ਇਹ ਜਿਹੜਾ ਹੈਗਾ ਵੀ ਤਕਰੀਬਨ ਇਹ ਪੈਮਾਨਾ ਜਿਹੜਾ ਸਿੱਖਾਂ ਦਾ ਹੈ, ਮੇਰਾ ਹਾਲ ਬਹੁਤੇ ਹਾਲਾਤਾਂ ਦੇ ਵਿੱਚ ਇੱਧਰ ਕੈਨੇਡੀਅਨ ਅਤੇ ਅਮੈਰੀਕਨ ਸਿੱਖਾਂ ਦੇ ਗੁਰਦੁਆਰਿਆਂ ਦੇ ਵਿੱਚ ਦੇਖੋ ਇੱਦਾਂ ਦੀ ਸੋਚ ਹੈ ਨਹੀਂ ਵੀ ਸੰਗਠਨ ਸੋਚ ਕਿੱਦਾਂ ਕਰਨੀ ਆ। ਆ ਜਥੇਦਾਰ ਦੇ ਇਸ ਕਾਰਨਾਮੇ ਬਾਰੇ ਮੇਰਾ ਹਾਲ ਉਹਨਾਂ ਨੇ ਕਰੇ ਦੇਖਿਆ ਨਹੀਂ ਜਾਂ ਸੁਣਿਆ ਨਹੀਂ ਜਾਂ ਉਹਨਾਂ ਦੀ ਇਸ ਪਾਸੇ, ਇਹ ਤਾਂ ਪੂਰਾ ਇੰਟਰਨੈਟ 'ਤੇ ਪੂਰਾ ਅਖਬਾਰਾਂ 'ਚ ਆ ਚੁੱਕਾ, ਫੋਟੋਆਂ ਛਪ ਚੁੱਕੀਆਂ, ਇਹ ਤਾਂ ਕੋਈ ਕਹਿ ਨਹੀਂ ਸਕਦੇ ਵੀ ਨਹੀਂ ਅਸੀਂ ਦੇਖਿਆ, ਹਰ ਬੰਦਾ ਦੇਖ ਰਿਹਾ। ਮੇਰਾ ਹਰ ਉਹ ਇਸ ਕਰਕੇ ਆ ਵੀ ਅਜੇ ਉਹਨਾਂ ਨੂੰ ਇੱਕ ਖੇਡ ਜਿਹੜੀ ਮਿਲੀ ਆ ਉਹਦੇ ਬਾਰੇ ਉਹ ਚਾਹੁੰਦੇ ਵੀ ਉਹਦੇ ਵਿੱਚੋਂ ਰੱਜ ਕੇ ਅਸੀਂ ਪੋਲੀਟੀਕਲ ਜਿਹੜੀ ਆ ਆਧਾਰ ਬਣਾ ਕੇ ਉਹ ਤੋਂ ਗਾਂਹ ਨਿਕਲੀਏ। ਹਾਂਜੀ, ਲੇਕਿਨ ਆਹ ਜਿਹੜੀ ਚੀਜ਼ ਬਹੁਤ ਸੀਰੀਅਸ ਆ ਵੀ ਇਸ ਜਥੇਦਾਰ ਨੂੰ ਕਿਹੜੇ ਕਟਹਿਰੇ 'ਚ ਬੰਦਾ ਫੇਰ ਪੇਸ਼ ਕਰੇ? ਇਹ ਸਿੱਖ ਹੁਣ ਸੋਚਣ ਨਾ, ਸਿੱਖ ਕਿਸੇ ਪਲੇਟਫਾਰਮ ਦੀ ਹੋਂਦ ਲਿਆਉਣ ਅਤੇ ਇਸ ਚੀਜ਼ ਬਾਰੇ ਸੋਚਣ ਵੀ ਇਸ ਜਥੇਦਾਰ ਨੂੰ ਕਿਹੜਾ ਕਟਹਿਰੇ ਖੜਾ ਕਰੇ, ਕਿੱਥੇ ਖੜਾ ਕੀਤਾ ਜਾਏ। ਹੈਲੋ, ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਬਹੁਤ ਵਧੀਆ ਜੀ ਦੋਨਾਂ ਭਰਾਵਾਂ ਨੂੰ, ਪਹਿਲੀ ਗੱਲ ਤਾਂ ਬਹੁਤ ਵਧੀਆ ਮੁੱਦਾ ਲੈ ਕੇ ਆਏ ਤੁਸੀਂ ਅੱਜ, ਮੈਂ ਹੋਰ ਵੀ ਚੈਨਲ ਤੇ ਦੇਖ ਰਿਹਾ ਸੀ, ਬੜਾ ਅਚੰਬੇ ਵਾਲੀ ਗੱਲ ਆ ਕਿ ਜਦੋਂ ਤੁਸੀਂ ਕਿਸੇ ਵੀ ਪੰਥਕ ਸਫ਼ਾ ਦੇ ਮੋਹਰੀ ਹੋਵੋ ਤੇ ਤੁਹਾਨੂੰ ਇਹ ਚੀਜ਼ਾਂ ਨਹੀਂ ਚਾਹੀਦੀਆਂ ਹੈਗੀਆਂ ਕਿ ਦੋ ਦੋ ਡੇਟਾਂ ਦੇ ਉੱਤੇ ਪਾ ਕੇ ਫਿਰ ਤੁਸੀਂ ਉਹਨਾਂ ਨੂੰ ਜਿਹੜੇ ਮੋਨੇ ਘੋਨੇ ਆ ਉਹਨਾਂ ਨੂੰ ਆਪਣੀ ਪਰੰਪਰਾ ਜਿਹੜੀ ਆ ਉਹਨਾਂ ਨੂੰ ਗੁਰਦੁਆਰੇ ਦੇ ਵਿੱਚ ਲਿਆ ਕੇ ਕੀਰਤਨ ਕਰਾਓ ਤੇ ਉਹਨਾਂ ਕੋ ਉਹਨਾਂ ਨੂੰ ਸਿਰੋਪਾ ਦਿਓ। ਹਾਂਜੀ, ਦੇਖੋ ਕਰ ਕੋਈ ਵੀ ਸਕਦਾ, ਕੀਰਤਨ ਕੋਈ ਵੀ ਕਰ ਸਕਦਾ, ਪਰ ਕੀਰਤਨ ਕਰਨ ਦਾ ਇਹ ਨਹੀਂ ਮਤਲਬ ਕਿ ਜਦੋਂ ਤੁਸੀਂ ਗੁਰੂ ਗੋਬਿੰਦ ਸਿੰਘ ਦਾ ਜਨਮ ਦਿਹਾੜਾ ਮਨਾ ਰਹੇ ਆ ਉਹਦੇ ਉੱਤੇ ਸਪੈਸ਼ਲ ਉਹਨਾਂ ਨੂੰ ਸੱਦਿਆ ਜਾਵੇ, ਇੱਕ ਪਾਸੇ ਬੈਨ ਕੀਤਾ ਜਾਵੇ ਤੇ ਦੂਜੇ ਪਾਸੇ ਉਹਨਾਂ ਨੂੰ ਸੱਦ ਕੇ ਸਿਰੋਂ ਪਾ ਦੇ ਦਿਓ। ਹਾਂ, ਦੋ ਬੋਲੀਆਂ ਬੋਲਦੇ, ਜੇ ਤਾਂ ਉਹਨਾਂ ਨੇ ਸਿੰਘ ਸਿੱਖੀ ਧਾਰਨ ਕਰਨੀ ਹੋਵੇ ਫਿਰ ਸਿਰੋਂ ਪਾ ਦਿੱਤਾ ਜਾ ਸਕਦਾ ਸੀ ਉਹਨਾਂ ਨੂੰ। ਹਾਂਜੀ, ਤੇ ਉਹ ਸਹੁੰ ਖਾ ਲੈਂਦੇ ਵੀ ਅੱਜ ਤੋਂ ਬਾਅਦ ਮੈਂ ਇਹੀ ਕੇਸ ਨਹੀਂ ਕਟਾਉਣੇ, ਅਸੀਂ ਅੱਜ ਤੋਂ ਬਾਅਦ ਕੀਰਤਨ ਜਿਹੜਾ ਕੀਤਾ ਆ ਇਹ ਇੱਦਾਂ ਹੀ ਕੀਰਤਨ ਕਰਾਂਗੇ। ਹਾਂਜੀ, ਪਰ ਜਦੋਂ ਤੁਸੀਂ ਅਕਾਲ ਤਖ਼ਤ ਦੇ ਜਥੇਦਾਰ ਹੋ ਕੇ ਏਡੀ ਪਰੰਪਰਾ ਨੂੰ ਮੋਹਰੀ ਹੋ ਕੇ ਠੇਸ ਪਹੁੰਚਾਓ ਤੇ ਫਿਰ ਆਮ ਲੋਕਾਂ ਦੇ ਕੀ ਬੀਤੀ ਆ ਉਹ। ਬਹੁਤ ਮੈਂ ਤਾਂ ਇਹ ਗੱਲ ਸਮਝਦਾ ਕਿ ਦੋ ਪਾਸੇ ਚੱਲਣ ਵਾਲੀ ਗੱਲ ਆ। ਇੱਕ ਗੁਰੂ ਗੋਬਿੰਦ ਸਿੰਘ ਦਾ ਜਨਮ ਦਿਹਾੜਾ ਜਿਹੜਾ 7 ਪੋਹ 1723 ਨੂੰ ਮਨਾਇਆ ਜਾਣਾ ਸੀ, ਉਹ ਜੇ ਇੱਕ ਇੱਕ ਡੇਟ ਹੋਣੀ ਚਾਹੀਦੀ ਆ। ਇਹ ਦੋ ਦੋ ਡੇਟਾਂ ਜਿਹੜੀਆਂ ਕਰਕੇ ਆਪੇ ਭੰਬਲ ਭੂਸੇ 'ਚ ਸਾਰੀ ਕੌਮ ਨੂੰ ਭਾਈ ਫਿਰਦੇ ਆ। ਗਿੱਲ ਸਾਹਿਬ ਜਿਹੜਾ ਜਥੇਦਾਰ ਨੇ ਉੱਥੇ ਗੁਰੂ ਘਰ ਦੇ ਵਿੱਚ ਬੀਬੀਆਂ ਕੋਲ ਮੱਥੇ ਟਿਕਾਏ, ਦੇਖੋ ਉਹਨਾਂ ਨੇ ਪੈਸੇ ਰੱਖ ਕੇ ਮੱਥੇ ਟੇਕਿਆ। ਜਿਹੜੀ ਆਪ ਜਿਹੜਾ ਆਪ ਜਥੇਦਾਰ ਹੋ ਕੇ ਜੇ ਇਹ ਕੰਮ ਕਰਾਉਂਦਾ ਤੇ ਉਹ ਕਿਸੇ ਨੂੰ ਕੀ ਡੱਕੂਗਾ। ਹਾਂਜੀ, ਔਰ ਜਿਹੜੀ ਸਿੱਖ ਮਰਿਆਦਾ ਮਹਾਰਾਜ ਨੇ ਕਿਹਾ ਭਰਮ ਭੇਖ ਤੇ ਰਹੇ ਨੇ ਆਰਾ ਸੋ ਖਾਲਸਾ ਸਤਿਗੁਰੂ ਹਮਾਰਾ, ਤੇ ਭਰਮ ਭੇਖ ਦੇ ਵਿੱਚ ਤਾਂ ਆਪ ਹੀ ਪਾਈ ਜਾਂਦੇ ਸਾਰਿਆਂ ਨੂੰ। ਹਾਂਜੀ ਹਾਂ, ਬਿਲਕੁਲ, ਬਹੁਤ ਮਾੜੀ ਗੱਲ ਹੈ, ਨਿੰਦਣ ਯੋਗ ਆ ਜੀ ਇਹ ਜਿਹੜੀ ਗੱਲ ਹੈ। ਜਿਹੜੀ ਜੇ ਜਥੇਦਾਰ ਹੋ ਕੇ ਇਹੋ ਜਿਹੇ ਕੰਮ ਕਰਨੇ ਤੇ ਫਿਰ ਉਹ ਜਥੇਦਾਰੀ ਕਾਹਦੀ ਆ। ਹਾਂਜੀ, ਬਹੁਤ ਮਾੜੀ ਗੱਲ ਹੈ।
ਵਾਹਿਗੁਰੂ ਜੀ ਖਾਲਸਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਬਲ ਸਾਹਿਬ ਹੁਣ ਇੱਥੇ ਪੁਆਇੰਟ ਇਹ ਆਉਂਦਾ ਵੀ ਕੋਈ ਵੀ ਅਥਾਰਟੀ ਆ, ਹਾਇਰ ਅਥਾਰਟੀ ਆ ਜਾਂ ਛੋਟੀ ਆ, ਉਹ ਜਦੋਂ ਕੋਈ ਗਲਤੀ ਕਰਦੀ ਆ, ਧਰਮ ਦੇ ਉਲਟ ਚੱਲਦੀ ਆ, ਜਾਂ ਜਿਹੜੀ ਮਰਿਆਦਾ ਇੱਕ ਬਣਾਈ ਹੋਈ ਆ ਉਹਦੇ ਉਲਟ ਚੱਲਦੀ ਆ, ਉਹਨੂੰ ਸਜ਼ਾ ਦੇਣ ਦੀ ਵੀ ਕੋਈ ਨਾ ਕੋਈ ਤਾਂ ਹੋਣੀ ਚਾਹੀਦੀ। ਦੇਖੋ ਸਿੱਖ ਕੌਮ ਦੇ ਵਿੱਚ ਤਕਰੀਬਨ ਜੇ ਤੁਸੀਂ 1919 ਦੇ ਵਾਕਏ ਦੀ ਗੱਲ ਕਰੋ, ਜਥੇਦਾਰ ਰੂਟ ਸਿੰਘ ਜਥੇਦਾਰ ਸੀ, ਹਾਂਜੀ, ਉਹ ਨਾ ਤਕਰੀਬਨ ਅੰਗਰੇਜ਼ ਦਾ ਹੱਥ ਟੋਕਾ ਉਹਨੂੰ ਦੱਸਿਆ ਜਾਂਦਾ ਹੈ, ਹਾਂਜੀ, ਪਰ ਕਈਆਂ ਹਾਲਤਾਂ 'ਚ ਇਸ ਜਥੇਦਾਰ ਨਾਲੋਂ ਉਹਦੇ ਵਿੱਚ ਵੀ ਖੂਬੀਆਂ ਸੀ। ਉਹ ਨਾ ਦੋ ਮਤੇ ਜਿਹੜੇ ਸੀ ਅੰਗਰੇਜ਼ ਦੇ ਹੱਕ 'ਚ ਪਾਸ ਕੀਤੇ, ਇੱਕ ਤਾਂ ਉਹਨੂੰ ਸਰੋਪਾ ਦਿੱਤਾ ਡਾਰ ਨੂੰ, ਦੂਜਾ ਉਹਨਾਂ ਬਜ ਬਜ ਕਾਰ ਦੇ ਜਿਹੜੇ ਸਿੰਘ ਸੀ ਉੱਥੇ ਸ਼ਹੀਦ ਹੋਏ ਕਲਕੱਤੇ, ਅਤੇ ਉਹਨਾਂ ਨੂੰ ਕਹਿਤਾ ਵੀ ਇਹ ਸਿੱਖ ਨਹੀਂ ਅਤੇ ਇਹ ਪੰਜਾਬੀ ਵੀ ਨਹੀਂ। ਲੇਕਿਨ ਸਾਲ ਦੇ ਅੰਦਰ ਅੰਦਰ ਉਸ ਜਥੇਦਾਰ ਦਾ ਜੋ ਵਿਰੋਧ ਹੋਇਆ, ਉਸ ਜਥੇਦਾਰ ਨੇ ਆਪਣਾ ਅਸਤੀਫਾ ਸਿੱਖ ਸੰਗਤਾਂ ਦੇ ਸਾਹਮਣੇ ਆ ਕੇ ਰੱਖ ਦਿੱਤਾ ਸੀ। ਇਸ ਜਥੇਦਾਰ ਨੂੰ ਪਿਛਲੇ ਕਈ ਸਾਲ ਤੋਂ ਮਾੜੀ ਤੋਂ ਮਾੜੀ ਕਰਤੂਤ ਕਰੀ ਜਾ ਰਿਹਾ, ਸਿੱਖ ਪੰਥ ਦੇ ਵਿੱਚ ਮਾੜੀ ਤੋਂ ਮਾੜੀ ਮਰਿਆਦਾ ਦੇ ਉਲਟ ਗੱਲ ਕਰ ਰਿਹਾ, ਮਾੜੀ ਤੋਂ ਮਾੜੀ ਇਹ ਤਕਰੀਬਨ ਹੈਗਾ ਵੀ ਥੈਲੀਆਂ ਦੇ ਨਾਲ ਵੇਖ ਰਿਹਾ ਆ। ਲੇਕਿਨ ਇਸ ਜਥੇਦਾਰ ਨੂੰ ਪਰਸਨਲੀ ਤੌਰ 'ਤੇ ਵੀ ਇੱਦਾਂ ਦੀ ਕੋਈ ਫੀਲਿੰਗ ਹੈ ਨਹੀਂ ਕਿ ਪੰਥ ਦੇ ਅੱਗੇ ਮੈਂ ਆਪਣਾ ਇਹ ਕਹਿ ਦੇਵਾਂ। ਵੀ ਇੱਕ ਵਾਰੀ ਇਹ ਆਇਆ ਸੀ ਜੋ ਸਿਰਸੇ ਸਾਹ ਦੇ ਮਾਮਲੇ 'ਚ ਫੜਿਆ ਗਿਆ ਵੀ ਤੁਸੀਂ ਜਾਅਲੀ ਚਿੱਠੀ ਛਾਪੀ ਆ, ਔਰ ਉਹਦੇ ਵਿੱਚ ਇਹਨੇ ਕਹਿਤਾ ਸੰਗਤ 'ਚ ਆ ਕੇ ਜੀ ਸਾਥੋਂ ਗਲਤੀ ਹੋ ਗਈ ਆ। ਉਦੋਂ ਇਹਨੂੰ ਪੁੱਛਿਆ ਗਿਆ ਵੀ ਇਹ ਗਲਤੀ ਕਿਉਂ ਹੋਈ ਆ, ਦੇਖੋ ਜੀ ਹੁਣ ਹੋ ਗਈ ਆ, ਦੁਬਾਰਾ ਨਹੀਂ ਹੋਊਗੀ। ਉਦੋਂ ਬਾਅਦ ਮੇਰਾ 5-6 ਗਲਤੀਆਂ ਇਹਨਾਂ ਨੇ ਫੇਰ ਦੁਹਰਾਈਆਂ। ਅੱਜ ਇਹ ਸਭ ਤੋਂ ਘਟੀਆ ਨੀਚ ਜਿਹੜੀ ਗੱਲ ਕੀਤੀ ਆ, ਸਾਰੀਆਂ ਗੱਲਾਂ ਨੂੰ ਛੱਡ ਕੇ ਗੁਰੂ ਗ੍ਰੰਥ ਸਾਹਿਬ ਦੇ ਹਜ਼ੂਰੀ 'ਚ ਬੀਬੀਆਂ ਪੈਸੇ ਦੇ ਨਾਲ ਇਸ ਜਥੇਦਾਰ ਨੇ ਮੱਥਾ ਟਿਕਾਇਆ, ਔਰ ਕਿਸੇ ਚੀਜ਼ ਦੀ ਵਿਵਰਚਿਤ ਨਹੀਂ, ਉਹਨਾਂ ਨੂੰ ਰੋਕ ਨਹੀਂ ਰਿਹਾ। ਬੜਾ ਸੋਹਣਾ, ਮੇਰੇ ਕਹਿਣ ਦਾ ਮਤਲਬ ਇਹ ਰਿਸੀਵ ਕਰ ਰਿਹਾ। ਇਹ ਚੀਜ਼ ਜਿਹੜੀ ਆ ਨਾ, ਅਸੀਂ ਇਤਿਹਾਸ ਦੇ ਵਿੱਚ ਤਕਰੀਬਨ ਜਿਹੜੀ ਇਸ ਬੰਦੇ ਨੇ ਕੰਡੇ ਬੀਜਣੇ ਸ਼ੁਰੂ ਕੀਤੇ ਆ ਨਾ, ਚਾਹੇ ਬਾਦਲ ਟੱਬਰ ਦਾ ਕਹਿ ਲਓ, ਚਾਹੇ ਕਿਸੇ ਦਾ ਕਹਿ ਲਓ, ਕਰ ਤਾਂ ਇਹ ਰਿਹਾ ਨਾ। ਇਹ ਕੋਈ ਮੇਰਾ ਹਾਵੀ ਛੋਟੀ ਉਮਰ ਦਾ ਬੱਚਾ ਨਹੀਂ ਗਾ, ਜਾਂ ਇਹ ਕੋਈ ਟ੍ਰੇਨਿੰਗ ਲੈ ਰਿਹਾ, ਇਹ ਕਈਆਂ ਸਾਲਾਂ ਤੋਂ ਕੌਮ ਨੂੰ ਨਮੋਸ਼ੀ ਦੇ ਖਾਤੇ ਵਿੱਚ ਲਿਖ ਰਿਹਾ, ਉਹ ਲਗਾਤਾਰ ਲਿਖੀ ਜਾ ਰਿਹਾ ਆ। ਜਿਹੜੀ ਗੱਲ ਦੇਖੋ ਕਿੱਡੀ ਇੰਟੈਂਸ਼ਨਲੀ ਤੌਰ 'ਤੇ ਇਸ ਬੰਦੇ ਨੇ ਕਿਹਾ ਵੀ 5 ਜਨਵਰੀ ਨੂੰ ਗੁਰਪੁਰਬ ਸੰਗਤਾਂ ਨਾ ਮਨਾਉਣ, ਇਹ 6-7 ਜਨਵਰੀ ਨੂੰ ਮਨਾਉਣ ਬੰਬੇ ਗਿਆ ਆ, ਆਪ ਮਨਾ ਰਿਹਾ ਆ। ਔਰ ਇਹ ਮੈਂ ਹੁਣ ਹੈਰਾਨ ਆ ਵੀ ਆਪਾਂ ਕਿਸ ਕਿਸਮ ਦਾ ਕਟਹਿਰਾ, ਜਿਹੜਾ ਬਾਹਰਲੇ ਸਿੱਖ ਬੈਠੇ ਆ ਜਾਂ ਉੱਥੇ ਪੰਜਾਬ ਵਾਲੇ ਸਿੱਖ ਬੈਠੇ ਆ, ਆਇਆ ਅਸੀਂ ਹਾ ਹਾ ਦਾ ਇਹੀ ਕਰੀਏ ਵੀ ਮਾੜੀ ਗੱਲ ਆ। ਜੇ ਇਹ ਲੋਕਾਂ ਨੂੰ ਕਟਹਿਰੇ 'ਚ ਸੱਦਦੇ ਆ, ਕੋਈ ਨਾ ਕੋਈ ਤਾਂ ਸਾਨੂੰ ਕਟਹਿਰਾ ਬਣਾਉਣਾ ਪਊ ਜਿੱਥੇ ਇਹੋ ਜਿਹੇ ਬੰਦੇ ਨੂੰ ਪੇਸ਼ ਕਰਕੇ ਇਹਨੂੰ ਪੁੱਛਿਆ ਜਾਏ ਵੀ ਇਹ ਬੰਦਾ ਤੂੰ ਕੀ ਕਰਦਾ, ਤੇਰੇ ਵਾਸਤੇ ਕੀ ਸਜ਼ਾ ਆ। ਔਰ ਫਿਰ ਜਿਹੜਾ ਇਹ ਸਜ਼ਾਵਾਂ ਬਣਾਉਂਦੇ, ਜਿਹੜੇ ਆਪਣੇ ਹਿੱਤ ਦੀਆਂ ਸਜ਼ਾਵਾਂ ਰੱਖਦੇ ਆ, ਇਹਨਾਂ ਨੇ ਜਦੋਂ ਸੋਚਿਆ ਸੋ ਲੰਗਾਹ ਬਾਰੇ ਦਸਤਾਵੇਜ਼ ਇਕੱਠੀ ਕੀਤੀ ਆ, ਇਹਨਾਂ ਨੇ ਕਹਿਤਾ ਜੀ ਬੜੀ ਨਮੋਸ਼ੀ ਵਾਲੀ ਗੱਲ ਹੋਈ ਆ, ਉਸ ਕਰਕੇ ਅਸੀਂ ਇਹਨੂੰ ਬਰਖਾਸਤ ਕਰਦੇ ਹਾਂ। ਲੇਕਿਨ ਇਹਨਾਂ ਨੇ ਉਹ ਸਾਰੀ ਜਿਹੜੀ ਆ ਸ਼ਿਕਾਇਤ ਜੋ ਬੀਬੀ ਨੇ ਕੀਤੀ ਆ, ਉਹ ਸਾਰੀ ਦਸਤਾਵੇਜ਼ 'ਚ FRI 'ਚ ਆਪਣੀ 'ਚ ਦਰਜ ਨਹੀਂ ਕੀਤੀ ਅਕਾਲ ਤਖ਼ਤ 'ਚ। ਇੱਕ ਛੋਟੀ ਜਿਹੀ ਬ੍ਰੇਕ ਤੋਂ ਬਾਅਦ ਫਿਰ ਹਾਜ਼ਰ ਨੇ। And like a mobile, we do things your way. With our new UK Plan Super, you can now enjoy 6 GB of ultra-fast 4G data, unlimited UK minutes and texts, plus 100 international minutes to selected countries for the low price of just £15 for 30 days. Experience a faster world with our 4G network. Terms and conditions apply. To order your free SIM, visit likeamobile.co.uk today. Your data, your way. Like a mobile. Namaskar. Namaskar. Namaste. I love India. So, travel a lot? No, just on business. You love India without experiencing it. But I have experienced it right here on Air India. I always fly Air India. Me too. Now fly anywhere to anywhere. Earn and redeem miles via 27 Star Alliance partners. Air India. Proud to be Indian. Proud to be global. Already got your free Brian toy? Now you can collect the all-new Miss Herbert or Stunned Herbert when you buy car or home insurance through Confused.com. Oh.
हेस्टन हाइड वेस्ट लंदन के सबसे शानदार होटल्स में से एक विथ 303 एयर कंडीशन रूम्स एंड स्वीट्स वन ऑफ द लार्जेस्ट बैंक्वेट स्पेसेस इन लंदन मीटिंग रूम फॉर अप टू 1200 पीपल कॉन्फ्रेंसेस म्यूजिकल फंक्शन वेडिंग्स या कोई भी गैदरिंग मनपसंद भोजन शानदार आयोजन और बेहतरीन वेन्यू 400 गाड़ियों की पार्किंग के साथ हेस्टन हाइट फॉर बुकिंग्स कॉल 0208-572-1818। स्कूल जाना तो एक सपना था, रोज देखता उस खाने वाली गाड़ी को, सबको बढ़िया खाना, खुशी होती थी देखकर। फिर वो दिन आया जब मैं भी गया स्कूल, लगा कि सपने देखने की ताकत मिल गई हो। अरे पेट भरा हो तो पूरा ध्यान पढ़ाई में रहेगा ना। प्रार्थना करता हूँ कि वो खाने वाली गाड़ी हमेशा स्कूल आती रहे। थैंक यू अक्षय पात्र। आइए हाथ बटाइए ताकि भारत में 16 लाख से भी ज्यादा बच्चों को स्कूल में पौष्टिक खाना मिलता रहे। Amina would ask you something if she could. She'd ask you to save her life, but she's too exhausted. She'd look you in the eye. She'd ask again if she thought someone somewhere had the heart to help. If Amina could ask you, would you help? This Christmas, you can help by calling Save the Children. Please call 0800-035-9909 today and give just £2 a month to help a child like Amina. We know what it takes to save a child's life. The solutions are simple, but we need your help. £2 can buy the food to keep a child alive. Amina can't ask you, but we can. Please, will you stop children dying? Christmas is about giving. So please call 0800-035-9909 and give £2 a month. Thank you. हजारों लोग हर रोज सुबह से रात तक कभी न कभी एमी टीवी जरूर देखते हैं। They might be your future customers, but you have to tell them about your products and services. Let's grow your business with MATV. Advertise, promote and market your product and services on MATV. Call MATV sales on 07970-337036 or 0208-795-0026. वाहेगुरु जी का खालसा, वाहेगुरु जी की फतेह। हेलो। हाँ जी, वाहेगुरु जी का खालसा, वाहेगुरु जी की फतेह। आओ जी। हां, जिस तरह पहले कॉलर ने भी कहा है, मैं भी कहूंगा भाई तुसी बड़ा मौके दा टॉपिक लिया है और इनी छेती किसी मसले नु तुसी जेकर लोकां दे सामने ल्यांदे हो तां इह साबित करदा है भाई तुहाडा चैनल सब तों ज्यादा जागरूक चैनल है। नंबर एक। नंबर दो, ਇਹ ਕਹਿਣਾ ਵੀ 6 ਜਾਂ 7 ਤਰੀਕ ਨੂੰ ਉਹਨਾਂ ਨੇ ਪ੍ਰੋਗਰਾਮ ਮਨਾਇਆ, ਉਹ ਸ਼ਨੀ ਐਤਵਾਰ ਹੋਣ ਕਰਕੇ ਐਕਚੁਅਲੀ ਤਾਂ ਉਹਨਾਂ 5 ਤਰੀਕ ਨੂੰ ਹੀ ਮਨਾਇਆ, ਕਿਉਂਕਿ ਆਮ ਤੌਰ ਤੇ ਅਸੀਂ ਗੁਰਦੁਆਰਿਆਂ 'ਚ ਦੇਖਦੇ ਹਾਂ ਨਾ ਜਿਹੜਾ ਨੇੜੇ ਦਾ ਐਤਵਾਰ ਹੋਵੇ ਉਹ ਦਿਨ ਹੀ ਪ੍ਰੋਗਰਾਮ ਕਰਦੇ ਹਾਂ। ਸੋ ਇਹਨਾਂ ਨੇ ਜਿਸ ਦਿਨ ਨੂੰ ਬੈਨ ਕੀਤਾ ਉਸੇ ਦਿਨ 'ਤੇ ਹੀ ਇਹਨਾਂ ਨੇ ਸਮਾਗਮ ਕੀਤਾ, ਉਸ ਦਿਨ ਦੇ ਨਾਂ 'ਤੇ ਸਮਾਗਮ ਕੀਤਾ। ਪਹਿਲੀ ਗੱਲ ਤਾਂ ਇਹ ਹੈ ਕਿ ਦੋਗਲੇ ਆ, ਕਹਿੰਦੇ ਕੁਛ ਹੋਰ ਨੇ ਅਤੇ ਕਰਦੇ ਕੁਛ ਹੋਰ ਨੇ। ਲੋਕਾਂ ਵਾਸਤੇ ਹੁਕਮ ਹੋਰ ਹੈ, ਆਪਣੇ ਵਾਸਤੇ ਹੁਕਮ ਹੋਰ ਹੈ। ਗੁਰਬਾਣੀ 'ਚ ਤਾਂ ਆਉਂਦੀ ਨਾ, ਜਿਨ ਮਨ ਮੋਹਰ ਮੁਖ ਹੋਰ ਸਿਕਾਂ ਦੇ ਕੱਚੇ ਆ, ਬੜੇ ਸਾਫ਼ ਨਜ਼ਰ ਆਉਂਦਾ ਉਹਦੇ 'ਚ ਗੁਰਬਾਣੀ 'ਚ ਇਹਨਾਂ ਵਾਸਤੇ ਹਦਾਇਤ ਹੈ। ਭਾਈ ਗੁਰਦਾਸ ਨੇ ਤਾਂ ਹੱਦ ਹੀ ਕਰ ਦਿੱਤੀ ਹੈ, ਉਹਨਾਂ ਨੇ ਘੱਟੋ ਘੱਟ 10 ਸਫ਼ਿਆਂ ਵਿੱਚ ਇਹਨਾਂ ਦੁਬਾਜਰਿਆਂ ਬਾਰੇ ਲਿਖਿਆ, ਜਿਹੜੇ ਦੋਗਰੇ ਬੰਦੇ ਨਾ ਦੁਬਾਜਰੇ, ਇਹ ਜਿਹੜੇ ਨੇ ਵਿਚਾਰੀ ਔਰਤਾਂ ਦੇ ਨਾਲ ਉਹਨਾਂ ਨੇ ਇਹਨਾਂ ਨੂੰ ਮਿਲਾਇਆ, ਕਾਂ ਦੇ ਨਾਲ ਮਿਲਾਇਆ, ਸੂਰ ਦੇ ਨਾਲ ਮਿਲਾਇਆ, ਯਾਨੀ ਘਟੀਆ ਤੋਂ ਘਟੀਆ ਵਜੂਦ ਦੇ ਨਾਲ ਇਹਨਾਂ ਦਾ ਮੁਕਾਬਲਾ ਕੀਤਾ। ਵੀ ਜਿਹੜੇ ਲੋਕ ਕਹਿੰਦੇ ਹੋਰ ਨੇ ਅਤੇ ਕਰਦੇ ਹੋਰ ਨੇ, ਦੂਜਿਆਂ ਨੂੰ ਨਸੀਹਤ ਦਿੰਦੇ ਆਪ ਨਾ ਮੰਝੇ ਸਹੁਰੇ ਅਤੇ ਲੋਕਾਂ ਮਤੀ ਦੇ, ਉਹ ਜਿਹੜੇ ਨੇ ਬੰਦੇ ਐਡੇ ਨੀਚ ਕਾ ਕਿਰਦਾਰ ਵਾਲੇ ਹੋਇਆ ਕਰਦੇ ਹਨ।
ਸੋ ਜੇ ਜਿਹੜਾ 5 ਦਸੰਬਰ ਨੂੰ ਜਾਂ 5 ਦਸੰਬਰ ਨੂੰ 20% ਨੇ ਮਨਾਇਆ, 50 ਨੇ ਮਨਾਇਆ, ਇਹਦਾ ਕੋਈ ਫਰਕ ਨਹੀਂ ਪੈਂਦਾ। ਦੋ ਗੱਲਾਂ ਇਹਦੇ ਇੰਪੋਰਟੈਂਟ ਨੇ ਵੀ ਇਹਨਾਂ ਨੇ ਕੀ ਕਿਹਾ ਵੀ ਉਸ ਦਿਨ ਨਹੀਂ ਕਰਨਾ ਤੇ ਆਪ ਕੀਤਾ। ਦੂਜੀ ਇੰਪੋਰਟੈਂਟ ਗੱਲ ਇਹ ਹੈ ਕਿ ਇਸ ਦਿਨ ਦਾ ਨਤੀਜਾ ਕੀ ਨਿਕਲਿਆ, ਜਿਨ੍ਹਾਂ ਨੇ ਇਹ ਪ੍ਰੋਗਰਾਮ 25 ਨੂੰ ਮਨਾਇਆ ਜਾਂ 5 ਨੂੰ ਮਨਾਇਆ। ਮੈਂ ਕਹਿੰਦਾ ਦੋਨਾਂ ਦੀ ਚਲੋ ਮੰਨ ਲਈਏ ਵੀ ਇਹਨਾਂ ਦੋਨਾਂ ਗਰੁੱਪਾਂ ਨੂੰ ਪੁੱਛੋ ਵੀ ਤੁਸੀਂ ਗੁਰੂ ਸਾਹਿਬ ਦੀ ਸਿੱਖਿਆ ਵਿੱਚ ਲੋਕਾਂ ਨੂੰ ਪਹੁੰਚਾਈ ਕਿ ਸਿੱਖਾਂ ਵਿੱਚ ਸਿੱਖੀ ਦਾ ਪ੍ਰਚਾਰ ਕੀਤਾ, ਕਿ ਗੈਰ ਸਿੱਖਾਂ ਨੂੰ ਗੁਰੂ ਗੋਬਿੰਦ ਸਿੰਘ ਆਪ ਦੀ ਸਿੱਖਿਆ ਬਾਰੇ ਦੱਸਿਆ, ਕਿ ਅਸੀਂ ਸਿੱਖ ਧਰਮ ਦੀਆਂ ਵਿਸ਼ੇਸ਼ਤਾਵਾਂ ਦੱਸੀਆਂ ਜੋ ਸਿੱਖਾਂ ਦੀ ਅਚੀਵਮੈਂਟ ਇਸ ਦੇ ਦੁਨੀਆਂ ਭਰ ਵਿੱਚ ਹੈ, ਜੋ ਕੁਛ ਸਾਡਾ ਨਾਂ ਬਣਿਆ ਹੋਇਆ ਲੋਕਾਂ ਦੀ ਸੇਵਾ ਕਰਨ ਕਰਕੇ, ਹਿਊਮੈਨੀਟੇਰੀਅਨ ਜਿਹੜੇ ਕੰਮ ਕਰਦੇ ਪਏ ਹਾਂ, ਉਹ ਜਿਹੜਾ ਸਿੱਖ ਨੂੰ ਇੱਕ ਔਰਤਾਂ ਦਾ ਡਿਫੈਂਡੈਂਟ, ਸੱਚਾ ਇਨਸਾਨ ਦੇ ਤੌਰ 'ਤੇ, ਸੱਚੇ ਦੋਸਤ ਦੇ ਤੌਰ 'ਤੇ ਜਿਹੜਾ ਸਾਬਿਤ ਹੋ ਰਿਹਾ, ਕਿ ਅਸੀਂ ਉਸ ਗੱਲ ਨੂੰ ਉਭਾਰਿਆ ਕੁਛ ਕੀਤਾ ਨਾ, ਬਿਲਕੁਲ ਨਾ ਨਿਸ਼ਾਨ ਨਹੀਂ ਹੈ, ਨਾ 5 ਦਸੰਬਰ ਨੂੰ ਅਤੇ ਨਾ 5 ਨੂੰ। ਮੈਂ ਕਹਿੰਦਾ ਭਾਵੇਂ ਤੁਸੀਂ ਕਿਸੇ ਦਿਨ ਮਨਾਓ, ਪਰ ਘੱਟੋ ਘੱਟ ਲੋਕਾਂ ਨੂੰ ਮੈਸੇਜ ਤਾਂ ਦੇਣਾ ਚਾਹੀਦਾ ਨਾ। ਕੋਈ ਗੁਰਪੁਰਬ ਹੋਵੇ, ਕੋਈ ਦਿਨ ਤਿਉਹਾਰ ਹੋਵੇ, ਹਿੰਦੂ ਧਰਮ ਦਾ, ਸਿੱਖ ਧਰਮ ਦਾ, ਮੁਸਲਮਾਨ, ਈਸਾਈ ਕਿਸੇ ਦਾ ਹੋਵੇ, ਘੱਟੋ ਘੱਟ ਕੋਈ ਨਾ ਕੋਈ ਸਿੱਖਿਆ ਤਾਂ ਦਿਆ ਕਰੀਏ ਨੇ। ਕਿਉਂਕਿ ਤਿਉਹਾਰ ਮਨਾਉਣ ਦਾ ਮਤਲਬ ਇਹ ਤਾਂ ਨਹੀਂ ਗਾ ਵੀ ਆਪਾਂ ਕੀਰਤਨ ਕਰਾ ਲਿਆ, ਲੰਗਰ ਛਕਾ ਲਿਆ, ਮੇਲੇ ਲਾ ਲਿਆ, ਭੀੜਾਂ ਇਕੱਠੀਆਂ ਕਰ ਲਈਆਂ, ਜਲੂਸ ਕੱਢ ਲਿਆ, ਜਲੂਸ ਕੱਢ ਕੇ ਲੋਕਾਂ ਦੀ ਇੱਕ ਇਨਕਨਵੀਨੀਅੰਸ ਕੀਤੀ ਵੀ ਲੋਕਾਂ ਨੂੰ ਐਂਬੂਲੈਂਸਾਂ ਨੂੰ ਵਗੈਰਾ ਵਗੈਰਾ ਨੂੰ ਲੰਘਣ ਦੀ ਪ੍ਰੋਬਲਮ ਹੋਵੇ, ਉੱਚੀ ਉੱਚੀ ਸਪੀਕਰ ਲਾ ਕੇ ਅਤੇ ਲੋਕਾਂ ਬੱਚਿਆਂ ਦੀ ਪੜ੍ਹਾਈ ਦਾ ਅਤੇ ਹਸਪਤਾਲਾਂ ਦੇ ਵਿੱਚ ਬੈਠੇ ਮਰੀਜ਼ਾਂ ਨੂੰ ਨੁਕਸਾਨ ਕੀਤਾ। ਮੈਂ ਇਹ ਸਾਰਾ ਅਡੰਬਰ ਜਿਹੜਾ ਮੈਂ ਸਮਝਣਾ ਵੀ ਇਹ ਜਿਹੜਾ ਸਾਰੇ ਦਾ ਸਾਰਾ ਗੁਰੂ ਦੀ ਸਿੱਖਿਆ ਦੇ ਬਿਲਕੁਲ ਉਲਟਿਆ। ਅੱਜ ਸੁਪਰੀਮ ਕੋਰਟ ਨੇ ਇੱਕ ਬੜੀ ਸੋਹਣੀ ਗੱਲ ਦਾ ਫੈਸਲਾ ਕੀਤਾ ਹੈ, ਹਾਈ ਕੋਰਟ ਨੇ, ਵੀ ਜਿੰਨੇ ਗੁਰਦੁਆਰੇ, ਮੰਦਰ, ਮਸੀਤਾਂ ਨੇ, ਇਹਨਾਂ ਦੇ ਸਪੀਕਰ ਜਿਹੜੇ ਬੰਦ ਕਰਾਏ ਜਾਣ, ਔਰ ਉਹਨਾਂ ਦੀ ਆਵਾਜ਼ ਜਿਹੜੀ ਹੈ ਵਿਦਿਨ ਦੀ ਕੰਪਾਊਂਡ ਤੱਕ ਹੋਣੀ ਚਾਹੀਦੀ, ਜਿੱਦਾਂ ਵਿਦੇਸ਼ਾਂ ਵਿੱਚ ਹੈ, ਕਿ ਜਿਹੜਾ ਤੁਸੀਂ ਸਪੀਕਰ ਲਾਉਂਦੇ ਹੋ ਤੁਹਾਡੇ ਆਪਣੇ ਅਦਾਰੇ ਦੇ ਅੰਦਰ ਤੱਕ ਹੋਵੇ। ਮੈਂ ਦੇਖਿਆ ਵੀ ਉਹ ਉੱਥੇ ਤੱਕ ਐਡੀ ਦੂਰ ਤੱਕ ਆਵਾਜ਼ਾਂ ਜਾਣ ਰਹੀਆਂ ਹੁੰਦੀਆਂ ਨੇ ਜਿਹੜੀਆਂ ਲੋਕਾਂ ਨੂੰ ਡਿਸਟਰਬ ਵੀ ਕਰਦੀਆਂ ਨੇ। ਯਾਨੀ ਇਹ ਅਸੀਂ ਜਿਹੜੇ ਦਿਨ ਤਿਉਹਾਰ ਮਨਾਉਂਦੇ ਹਾਂ, ਇਹ ਸਾਰੇ ਬੇਮਾਨਾ ਨੇ, ਔਰ ਸਗੋਂ ਲੋਕਾਂ ਵਾਸਤੇ ਇਨਕਨਵੀਨੀਅੰਸ ਪੈਦਾ ਕਰਦੇ ਨੇ, ਤੇ ਲੋਕ ਇਹਦੇ ਤੋਂ ਪੋਜ਼ਿਟਿਵ ਸਿੱਖਿਆ ਕੋਈ ਨਹੀਂ ਲੈਂਦੇ, ਨੈਗੇਟਿਵ ਸਿੱਖਿਆ ਲੈਂਦੇ ਹਨ। ਹੁਣ ਨੈਗੇਟਿਵ ਸਿੱਖਿਆ ਦੀ ਗੱਲ ਸੁਣ ਲਓ, ਨੈਗੇਟਿਵ ਸਿੱਖਿਆ ਜਿਹੜੀ ਬੰਬਈ ਵਿੱਚ ਇਹਨਾਂ ਨੇ ਦਾਦਰ ਗੁਰਦੁਆਰੇ ਵਿੱਚ ਕੀਤੀ ਹੈ, ਉਹ ਜਿਹੜੀ ਹੈ ਬਹੁਤ ਸ਼ਰਮਨਾਕ ਹਰਕਤ ਹੈ ਦੋ ਪੱਖਾਂ ਤੋਂ। ਨੰਬਰ ਇੱਕ, ਇਹ ਹਰਕਤ ਗਲਤ ਇਹ ਹੈ ਕਿ ਵੀ ਇੱਕ ਪਤਿਤ ਜਿਹੜਾ ਹੈ, ਬਿਲਕੁਲ ਪਤਿਤ ਤੋਂ ਵੀ ਉਸ ਤੋਂ ਥੱਲੇ ਜਿਹੜਾ ਹੈ, ਜਿਸ ਸਰੂਪ ਵਿੱਚ ਉਹ ਹੈ, ਮੀਕਾ ਜਾਂ ਕੋਈ ਹੋਰ ਦੂਸਰਾ ਵੀ ਜਿਹੜਾ ਹੈ, ਉਹਨਾਂ ਨੂੰ ਕੋਲੋਂ ਕੀਰਤਨ ਕਰਾਉਣਾ ਤੁਹਾਡੀ ਰਹਿਤ ਮਰਿਆਦਾ ਦੇ ਬਿਲਕੁਲ ਉਲਟ ਹੈ। ਤੁਸੀਂ ਆਪਣੀ ਰਹਿਤ ਮਰਿਆਦਾ 'ਤੇ ਅਮਲ ਨਹੀਂ ਕਰਦੇ, ਤੁਸੀਂ ਆਪਣੀ ਰਹਿਤ ਮਰਿਆਦਾ ਦੀ ਪ੍ਰਵਾਹ ਨਹੀਂ ਕਰਦੇ। ਚਲੋ ਉਹ ਕੀਰਤਨ ਕਰਤਾ, ਉਹ ਗਲਤ ਹੈ, ਉਸ ਤੋਂ ਬਾਅਦ ਸਿਰੋਪਾ ਦਿੱਤਾ, ਹੋਰ ਮਹਾਂ ਗਲਤੀ ਹੈ। ਅਤੇ ਤੀਸਰੀ ਮਹਾਂ ਗਲਤੀ ਇਹ ਹੈ, ਗਲਤੀ ਤੋਂ ਗਲਤੀ ਇੱਕ ਤੋਂ ਇੱਕ ਡਿਗਰੀ ਨਹੀਂ ਹੈ, ਡਿਗਰੀ ਵਧਦੀ ਜਾਂਦੀ ਹੈ, ਔਰ ਮੱਥਾ ਟਿਕਾਇਆ ਆਪਣੇ ਆਪ ਨੂੰ, ਅਤੇ ਪੈਸੇ ਲਏ, ਪੈਸੇ ਨਾ ਵੀ ਲਓ, ਮੱਥਾ ਵੀ ਟਿਕਾਉਣਾ ਗਲਤ ਹੈ। ਮੈਂ ਹੁਣ ਤੁਹਾਨੂੰ ਦੋ ਮਿਸਾਲਾਂ ਦੇਣ ਲੱਗਾ, ਆਪਣੀਆਂ ਜਿਹੜੀਆਂ ਨੇ ਸਾਡੇ ਹਿਸਟਰੀ ਵਿੱਚ ਜਿਹੜੀਆਂ ਲਿਖੀਆਂ ਗਈਆਂ ਨੇ, ਔਰ ਉਹਨਾਂ ਦੇ ਅਦਾਲਤਾਂ ਵਿੱਚ ਫੈਸਲੇ ਹੋਏ ਨੇ। ਉਹਨਾਂ ਵਿੱਚੋਂ ਇੱਕ ਮਿਸਾਲ ਹੈ ਕਿ ਸਾਡੇ ਕੋਲ ਰੋਮਾਨੀਆ ਦੀ ਹੈ, ਰੋਮਾਨੀਆ 'ਚ ਰਾਮਾਨੰਦ ਦੇ ਉੱਤੇ ਇਸ ਕਰਕੇ ਹਮਲਾ ਕੀਤਾ ਗਿਆ ਵੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚੋਂ ਮੱਥੇ ਟਿਕਾਰਿਆ ਸੀਗਾ, ਉਸ ਦਾ ਕਤਲ ਕੀਤਾ ਗਿਆ। ਉਹ 4 ਬੰਦੇ ਜਿਹੜੇ ਨੇ 10-10, 12-12 ਸਾਲ ਤੱਕ ਜੇਲ੍ਹਾਂ ਵਿੱਚ ਗਏ, ਔਰ ਇਹ ਅਸੀਂ ਗੱਲਾਂ ਉਹ ਕੋਟ ਕਰਦੇ ਹਾਂ, ਹਵਾਲਾ ਦਿੰਦੇ ਹਾਂ ਉਹਨਾਂ ਦਾ, ਉਹਨਾਂ ਨੂੰ ਅਸੀਂ ਜ਼ਿੰਦਾ ਸ਼ਹੀਦ ਕਹਿੰਦੇ ਹਾਂ ਵੀ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਰੋਕਣ ਵਾਸਤੇ ਆਪਣਾ ਜਿਹੜਾ ਹੈ ਇੰਨਾ ਵੱਡਾ ਨੁਕਸਾਨ ਕਰ ਰਿਹਾ, ਔਰ ਉਹਦੇ ਮੁਕਾਬਲੇ 'ਚ ਅਸੀਂ ਇਹ ਉਹ ਲੋਕ ਜਿਹੜੇ ਨੇ ਮੱਥਾ ਟਿਕਾ ਰਹੇ ਨੇ ਜਿਹਨਾਂ ਨੇ ਉਹਨਾਂ ਦੀ ਮਿਸਾਲ ਜਿਹੜੀ ਲੋਕਾਂ ਤੱਕ ਪਹੁੰਚਾਉਣੀ ਹੈ। ਇੱਕ ਹੋਰ ਮੈਂ ਤੁਹਾਨੂੰ ਮਿਸਾਲ ਦਿਆਂਗਾ, ਸਾਡੇ ਕੋਲ ਇੰਟਰਨੈਟ ਅਤੇ TV ਪਈ ਹੈ, ਮੇਰੇ ਆਪਣੇ ਯੂਟਿਊਬ ਅਕਾਊਂਟ 'ਚ ਪਈ ਹੈ, ਹਰਨਾਮ ਸਿੰਘ ਧੋਮਾ ਚੌਂਕ ਮਹਿਤਾ ਡੇਰੇ ਦਾ ਮੁਖੀ, ਉਹ ਮੱਥਾ ਟਿਕਾਣ ਡਿਆ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਤੇ, ਨੋਟ ਕੱਟੇ ਕਰ, ਨੋਟ ਚੁੱਕ ਕੇ ਜੇਬ 'ਚ ਵੀ ਪਾਉਂਦਾ ਨਜ਼ਰ ਆਉਂਦਾ। ਇਹ ਹੁਣ ਗੁਰਬਚਨ ਸਿੰਘ ਨੇ ਕਰ ਦਿੱਤੀ ਹੈ। ਇੱਕ ਪਹਿਲਾਂ ਤਾਂ ਚਲੋ ਬੱਲਾਂ ਡੇਰੇ ਦਾ ਮੁਖੀ ਸੀਗਾ, ਹੁਣ ਉਸ ਤੋਂ ਬਾਅਦ ਫਿਰ ਇਹ ਜਿਹੜਾ ਚੌਂਕ ਮਹਿਤਾ ਡੇਰੇ ਦਾ ਮੁਖੀ ਸੀ, ਹੁਣ ਆਪਣੇ ਆਪ ਨੂੰ ਘਰ ਤਖਤਾ ਜਸਤੇਦਾਰ ਕਹਿੰਦਾ। ਰਾਜ ਜਸਵੰਤ ਸਿੰਘ ਜੀ, ਬ੍ਰਹਮ ਗਿਆਨੀ ਸਾਹਿਬ ਬੈਠੇ ਹੋਣਗੇ, ਇਹਨਾਂ ਨੇ ਵੀ ਗੱਲ ਕੀਤੀ ਹੈ ਕਿ ਜਿਹੜਾ ਇਹ ਹਰਕਤ ਹੋ ਰਹੀ ਹੈ, ਇਸ ਬੰਦੇ ਨੇ ਜਦੋਂ ਦਾ ਇਹ ਆਇਆ, ਇਸ ਨੇ ਇੰਨੀਆਂ ਗਲਤ ਹਰਕਤਾਂ ਕੀਤੀਆਂ ਨੇ ਵੀ ਸਿੱਖ ਕੌਮ, ਸਿੱਖ ਇਤਿਹਾਸ ਜਿਹੜੀ ਹੈ ਉਹਨੂੰ ਕਲੰਕਿਤ ਕਰਕੇ ਰੱਖ ਦਿੱਤਾ ਹੈ। ਇੰਨੀ ਘਟੀਆ ਹਰਕਤ ਕਿਸੇ ਨੇ ਕੀਤੀ? ਬੇਦਾਂਤੀ ਨੇ ਇੱਕ ਦੋ ਗਲਤੀਆਂ ਕੀਤੀਆਂ ਸੀਗੀਆਂ, ਇਹ ਕੋਈ ਸ਼ੱਕ ਵਾਲੀ ਗੱਲ ਨਹੀਂ, ਪੂਰਨ ਸਿੰਘ ਨੇ ਵੀ ਕੀਤੀਆਂ ਸੀ, ਰਣਜੀਤ ਸਿੰਘ ਨੇ ਵੀ ਕੀਤੀਆਂ ਹੋਣਗੀਆਂ, ਕਿਸੇ ਨੇ ਕੀਤੀ ਨੇ, ਪਰ ਇਹ ਤਾਂ ਗਲਤੀਆਂ ਇੱਦਾਂ ਕਰਦਾ ਵੀ ਜਿੱਦਾਂ ਥੋਕ 'ਚ ਕਰਨੀਆਂ ਹੁੰਦੀਆਂ। ਵੀ ਹਰ ਸੰਸਥਾ ਨੂੰ ਹਰ ਨੁਕਤੇ ਵਿੱਚ, ਹਰ ਮਸਲੇ ਦੇ ਉੱਤੇ ਕੌਮ ਦੀ ਇੰਨੀ ਹੇਠੀ ਕਰਾਉਣੀ ਹੈ, ਔਰ ਹਿਸਟਰੀ ਦੇ ਵਿੱਚ ਇੰਨਾ ਕਲੰਕਿਤ ਕਰ ਦੇਣਾ। ਜਸਵੰਤ ਸਿੰਘ, ਤੁਸੀਂ ਬੜੀ ਸੋਹਣੀ ਮਿਸਾਲ ਦਿੱਤੀ ਸੀ ਅਰੂੜ ਸਿੰਘ ਦੀ, ਅਰੂੜ ਸਿੰਘ ਦੇ ਆਪਣੇ ਅਰੂੜ ਸਿੰਘ ਦੀ ਗੱਲ ਸੀ, ਜਸ ਸਿਮਰਜੀਤ ਸਿੰਘ ਮਾਨ ਦਾ ਨਾਨਾ ਸੀਗਾ, ਵੀ ਇਹਨੇ ਇਹਦੇ 'ਤੇ ਦੋ ਦੋਸ਼ ਲਾਏ ਜਾਂਦੇ, ਹਾਲਾਂਕਿ ਇਹਨਾਂ ਵਿੱਚੋਂ ਜਿਹੜਾ ਵੱਜ ਵੱਜ ਕਰ
पर उहदी सब तो वड्डी गल जिहड़ी है उह तुसीं तुसीं वी शायद नहीं याद कीती होनी। 1905 तक दरबार साहब विच मूर्तियां पईआं हुंदियां सन देवी देवतियां दीआं, उहनां नूं ठुड्डे मार के कढ़न वाला अरूट सिंह सरबरा है। यह हिस्ट्री विच लिखिआ जाएगा भी यह काम उहने कीता सी, नहीं तां दरबार साहब जिहड़ा मूर्तियां दा पूजा स्थान बन जाणा सीगा। और जदों अगस्त 1920 विच उसनूं कहा गया भी असीं तेरे अर्थी फूकांगे तू अस्तीफा दे, उन्हें चुप करके आ गए जलियां वाले बाग दे विच इकट्ठे च खड़े होकर ऐलान करके अस्तीफा दिता। इस बंदे तो मेरे ख्याल से कम 5000 वारी अस्तीफा मंगाया जा चुका है और कम से कम 50 इन्हें एडिया वड्डिया गलतियां कीतियां, गलतियां नहीं सॉरी मैं लफज ठीक नहीं वरतिया, गलतियां नहीं कीतियां, पाप कीते ने। जिहड़ा अकाल तख्त की बेदबी कर रहा है, गुरु ग्रंथ साहिब की बेदबी कर रहा है, यह पाप कर रहा है, महापापी है। हुण तुसीं एक नुकता छेड़िया सीगा और बड़ा इंपोर्टेंट नुकता है, मैं इस बारे सिमरजीत सिंह मान नाल भी गल करांगा, सरने नाल भी गल करांगा, बाकी नाल भी गल करांगा भी इस बंदे की सजा जिहड़ी इहनूं कौन सजा देवेगा, जिहड़ा अपने आप नूं कहिंदा भी कौम दा मैं सब तो वड्डा वां, इस बंदे नूं सजा कौन देवेगा? ते अगों कोई जिहड़ा इस तरह की हरकत करेगा उहदे वास्ते सजा की है? इहदे वास्ते सानूं इक सरबत खालसा इकट्ठ जिहड़ा सारीआं जथेबंदियां दा जे सरबत खालसा इकट्ठ होता हुंदा जिद्दां चब्बे च मान होरां ने बुला सही बई इकट्ठ लोगों ने कर लिया, सारिया जथेबंदियां दे लोग बैठन और उहदे विच विचार करन भी इस बंदे नूं की सजा दित्ती जानी चाहीदी है, तां जो दुनिया भर के सिखां नूं गैर सिखां नूं हिस्ट्री विच रिकॉर्ड होवे भई असीं जिहड़ा पापी नूं जिहड़ा इस तरह खुद सुक्का नहीं जान दिता और इस तरह की हरकत मुड़ के कोई होर ना करे। तुहाडा शुक्रिया तुसीं इस इशू नूं लिआंदा है। और दलगीर साहब असीं अगे भी जदों इहने इहो जिहियां हरकतां कीतियां सी ते असीं सिंघ सभा गुरद्वारा पार्क एवन्यू विखे असीं उदों भी इहदी इसे तरह इंसल्ट होई सी संगतां वल्लों। मेरे कोल मैं उह वीडियो वेखी होई है तुहाडे आ जी जिहदे च तुसीं इहदी सेवा कीती चंगी ते असीं गांव वी जदों इत्थे किते आएगा कृपान छड़ के इहनूं पता ही नहीं लगा भी मैं श्री साहिब ही छड़ चलिया ते इह गांव वी जदों ਬਿਲਕੁਲ ਠੀਕ ਹੈ ਤੁਸੀਂ ਬਹੁਤ ਵਧੀਆ ਕੀਤਾ ਇਹੋ ਜਿਹੀ ਸਜ਼ਾ ਜਿਹੜੀ ਹੈ ਨਾ ਇਸ ਨੂੰ ਮਿਲਣੀ ਚਾਹੀਦੀ ਹੈ ਤੇ ਗਾਂ ਤੋਂ ਵੀ ਇਦਾਂ ਹੀ ਜੂਕੇ ਦੀਆਂ ਸੰਗਤਾਂ ਜਿਹੜੀਆਂ ਉਹ ਜ਼ਰੂਰ ਇਹਨੂੰ ਪੁੱਛਣਗੀਆਂ ਵੀ ਜੋ ਤੂੰ ਇਹ ਕਰ ਰਿਹਾ ਇਹ ਚੰਗੀ ਗੱਲ ਹੈ ਜਾਂ ਇਹਦਾ ਆਨਸਰ ਲੈਣਗੇ। ਇਹਦਾ ਤਾਂ ਮੁਜ਼ਾਹਰੇ ਹੋਣਾ ਚਾਹੀਦਾ ਜਿੱਥੇ ਆਵੇ ਨਾ ਇਹਨੂੰ ਸਨਮਾਨ ਤੱਕ ਹੀ ਇਹਨੂੰ ਬੋਲਣ ਦੇਣ ਦੀ ਗੱਲ ਕੀ ਇਹਦੇ 'ਤੇ ਮੁਜ਼ਾਹਰੇ ਹੋਣੇ ਚਾਹੀਦੇ ਆ। ਤੁਸੀਂ ਅੱਜ ਇੱਕ ਮਿੰਟ ਨਿੱਕੀ ਜਿਹੀ ਗੱਲ ਕਰ ਰਿਹਾ ਵੀ ਇਹ ਕਹਿੰਦੇ ਵੀ ਭਾਰਤੀ ਸਫਾਰਤਾਂ ਦੇ ਜਿਹੜੇ ਅਹੁਦੇਦਾਰ ਨੇ ਉਹਨਾਂ ਨੂੰ ਜਿਹੜਾ ਸਨਮਾਨ ਨਹੀਂ ਦੇਣਾ ਚਾਹੀਦਾ, ਗੁਰਦੁਆਰਾ 'ਚ ਵੜਨ ਨਹੀਂ ਦੇਣਾ ਚਾਹੀਦਾ। ਭਾਈ ਉਹ ਤਾਂ ਸਨਮਾਨ ਤੁਹਾਡੇ ਕੋਲ ਮੰਗਦੇ ਹੀ ਨਹੀਂ ਗੇ, ਉਹ ਤਾਂ ਕੋਈ ਇਸ ਤਰ੍ਹਾਂ ਦੀ ਹਰਕਤ ਕਰਦੇ ਹੀ ਨਹੀਂ ਗੇ, ਸਨਮਾਨ ਤਾਂ ਮੰਗਦਾ ਹੈ ਪਾਪੀ ਬੰਦਾ। ਤੁਸੀਂ ਇਸ ਪਾਪੀ ਨੂੰ ਜੇ ਮਤੇ ਪਾਸ ਕਰਨੇ ਆ ਤਾਂ ਇਹਦੇ ਖਿਲਾਫ਼ ਮਤੇ ਪਾਸ ਕਰਨ, ਸਾਰੀਆਂ ਕਮੇਟੀਆਂ ਜਿਹੜੀਆਂ ਬੈਠੀਆਂ ਨੇ ਹਾਈ ਕਮਿਸ਼ਨ ਦੇ ਜਾਂ ਕੌਂਸਲੇਟ ਦੇ ਮੈਂਬਰਾਂ ਦੇ ਖਿਲਾਫ਼ ਨਹੀਂ ਜਿਹੜੇ ਕਿ ਲੋਕਾਂ ਅੱਛਾ ਇੱਕ ਹੋਰ ਗੱਲ ਉਹ ਜਿਹੜੀ ਬਾਲ ਸਾਹਿਬ ਨੇ ਗੱਲ ਕਹੀ ਹੈ ਵੀ ਇਹ ਇੰਨੇ ਬੰਦਿਆਂ ਦਾ ਜਿਹੜਾ ਤਮਾਸ਼ਾ ਕਰ ਰਹੇ ਨੇ, ਕੱਲ੍ਹ ਨੂੰ ਇਹਨਾਂ ਲੋਕਾਂ ਵਾਸਤੇ ਨਵੀਆਂ ਬਲੈਕ ਲਿਸਟਾਂ ਤਿਆਰ ਕਰਨ ਦੀ ਤਿਆਰੀਆਂ ਨੇ, ਇੱਕ ਸ਼ਰਾਰਤ ਹੈ, ਇਹ ਸ਼ੋਸ਼ਾ ਸਿੱਖਾਂ ਦੇ ਖਿਲਾਫ਼ ਹੈ, ਇੰਡੀਆ ਦੇ ਖਿਲਾਫ਼ ਤਾਂ ਹੈ ਹੀ ਹੈ, ਸਿੱਖਾਂ ਦੇ ਵੀ ਖਿਲਾਫ਼ ਹੈ, ਆਮ ਲੋਕਾਂ ਦੇ ਖਿਲਾਫ਼ ਹੈ, ਅੰਬੈਸੀ ਵਾਲਿਆਂ ਨੂੰ ਜਿਹੜਾ ਤੁਸੀਂ ਆਪਣੇ ਮੁਖਾਲਿਫ ਕਰ ਰਹੇ ਨਾ, ਇਹ ਬਹੁਤ ਵੱਡੀ ਸ਼ਰਾਰਤ ਹੈ। ਇਹਦੀ ਮੈਂ ਤਾਂ ਕਹਿੰਦਾ ਸਗੋਂ ਨਿੰਦਾ ਹੋਣੀ ਚਾਹੀਦੀ ਵੀ ਇੱਦਾਂ ਦਾ ਮਤਾ ਇਹਨਾਂ ਨੇ ਜਿਹੜਾ ਕੱਲ੍ਹ ਪਾਸ ਕੀਤਾ ਅਤੇ ਜੋ ਕੁਛ ਗੁਰਭਜਨ ਸਿੰਘ ਨੇ ਕੀਤਾ, ਇਹ ਦੋਵੇਂ ਹਰਕਤਾਂ ਜਿਹੜੀਆਂ ਨੇ ਕੌਮ ਵਾਸਤੇ ਨਮੋਸ਼ੀ ਵਾਲੀਆਂ ਨੇ, ਸ਼ਰਮਨਾਕ ਨੇ। ਮੈਂ ਇਹਨਾਂ ਦੀ ਪੁਰਜ਼ੋਰ ਨਿੰਦਾ ਕਰਦਾ, ਤੁਸੀਂ ਵੀ ਕਰ ਰਹੇ ਹੋ ਅਤੇ ਸਾਰੀ ਦੁਨੀਆਂ ਨੂੰ ਜਿਹੜੀ ਇਹਨਾਂ ਦੀ ਨਿੰਦਾ ਕਰਨੀ ਚਾਹੀਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਦਲਗੀਰ ਸਾਹਿਬ ਨੇ ਵੀ ਦੱਸਿਆ ਵੀ ਹਾਲਾਤ ਇੱਦਾਂ ਦੇ ਨੇ, ਜਦੋਂ ਵੀ ਇਹੋ ਜਿਹੇ ਜਥੇਦਾਰ ਆਪ ਹੁਦਰੀਆਂ ਕਰਦੇ ਨੇ ਔਰ ਰਹਿਤ ਨਾਮੇ ਦੇ ਉਲਟ ਕੰਮ ਕਰਦੇ ਨੇ, ਆਪਣੀ ਹੁੰਮ ਵਿੱਚ ਆ ਕੇ ਮੱਥੇ ਟਿਕਾਉਂਦੇ ਨੇ, ਉਹ ਵੀ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ, ਔਰ ਉਹਨੂੰ ਕੋਈ ਵੀ ਸਿੱਖ ਜਿਹੜਾ ਜਿਹਨੂੰ ਸਿੱਖ ਹਿੱਸੀ ਦਾ ਪਤਾ ਉਹ ਬਰਦਾਸ਼ਤ ਨਹੀਂ ਕਰ ਸਕਦਾ। ਔਰ ਇਹ ਇੱਕ ਅਕਾਲ ਤਖ਼ਤ ਦੇ ਜਥੇਦਾਰ ਨੇ ਇੱਦਾਂ ਨਹੀਂ ਕੀਤਾ, ਬਹੁਤ ਅਕਾਲ ਤਖ਼ਤ ਦੇ ਜਥੇਦਾਰਾਂ ਨੇ ਇੱਦਾਂ ਕੀਤਾ। ਇੱਕ ਮਨਜੀਤ ਸਿੰਘ, ਭਾਈ ਮਨਜੀਤ ਸਿੰਘ ਨੂੰ ਕਹਿੰਦੇ ਸੀ, ਉਹ ਵੀ ਇੱਥੇ ਅਕਾਲ ਤਖ਼ਤ ਦਾ ਜਥੇਦਾਰ ਬਣਿਆ ਸੀ। ਉਹ ਵੀ ਬਰਮਿੰਘਮ ਇੱਕ ਸਾਧ ਦੇ ਮੁਰਦੇ ਨੂੰ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਰੱਖ ਕੇ ਅਤੇ ਉੱਥੇ ਉਹ ਅਚਕਨ ਪਾ ਕੇ ਬੈਠਾ ਸੀ, ਉੱਥੇ ਉਹਨੇ ਕੀਰਤਨ ਵੀ ਕੀਤਾ। ਔਰ ਇਹ ਹੱਥ ਵਿੱਚ ਸ੍ਰੀ ਸਾਹਿਬ ਫੜੀ ਹੁੰਦੀ ਆ, ਇਹਨਾਂ ਨੂੰ ਕੋਈ ਸ਼ਰਮ ਨਹੀਂ ਆਉਂਦੀ ਵੀ ਇਹ ਜੋ ਅਵੱਗਿਆ ਹੋ ਰਹੀ ਆ, ਜੋ ਇਹ ਮਾੜਾ ਕੰਮ ਹੋ ਰਿਹਾ, ਇਹਨੂੰ ਕਿੱਦਾਂ ਰੋਕਿਆ ਜਾਏ। ਜਦੋਂ ਮੈਂ ਉਹਨੂੰ ਕਿਹਾ, ਮੈਂ ਕਿਹਾ ਤੂੰ ਅਕਾਲ ਤਖ਼ਤ ਦਾ ਜਥੇਦਾਰ ਆ, ਥੋੜ੍ਹੀ ਬਹੁਤੀ ਤੈਨੂੰ ਸ਼ਰਮ ਆਉਣੀ ਚਾਹੀਦੀ ਆ ਵੀ ਜੋ ਹੋ ਰਿਹਾ। ਕਹਿੰਦਾ ਮੈਂ ਭਾਅ ਜੀ ਕੀ ਕਰਾਂ, ਹੈਂਜੀ। ਮੈਂ ਕਿਹਾ ਵੀ ਤੂੰ ਇੱਥੇ ਆਉਂਦਾ ਹੀ ਕਿਉਂ ਆ, ਤੂੰ ਰੋਸ ਵਜੋਂ ਜੇ ਕੁਝ ਨਹੀਂ ਕਰ ਸਕਦਾ, ਚੱਲ ਤੂੰ ਆਪਣੇ 500-700 ਪਾਊਂਡ ਲੈ ਜਿਹੜੇ ਤੂੰ ਲੈਣੇ ਇਹਨਾਂ ਕੋਲ, ਅਤੇ ਤੂੰ ਰੋਸ ਵੱਲੋਂ ਪਰੇ ਚਲੇ ਜਾ। ਪਰ ਤੂੰ ਤਾਂ ਇੰਨਾ ਵੀ ਨਹੀਂ ਕਰ ਸਕਦਾ, ਇਹ ਜਿੰਨੇ ਪਿਛਲੇ ਜਥੇਦਾਰ ਆ ਇਹ ਸਾਰਿਆਂ ਦੀ ਜੇ ਇੱਕ ਇੱਕ ਦੀ ਹਿਸਟਰੀ ਪੜ੍ਹੀਏ
ਇੱਥੇ ਇੱਕ ਬੜਾ ਨਾਮੀ ਜਥੇਦਾਰ ਜਿਹਨੂੰ ਕਹਿੰਦੇ ਬੜਾ ਕ੍ਰਾਂਤੀਕਾਰੀ ਆ, ਉਹ ਜਥੇਦਾਰ ਨੇ ਇੱਥੇ ਸਪੈਕਟਰਮ ਰੇਡੀਓ 'ਤੇ ਇਹ ਕਹਿ ਦਿੱਤਾ ਸੀ ਕਿ ਸਿੱਖ ਤੰਬਾਕੂ ਦੀ ਕਮਾਈ ਖਾ ਸਕਦਾ, ਸਿੱਖ ਸ਼ਰਾਬ ਦੀ ਕਮਾਈ ਖਾ ਸਕਦਾ, ਇਹਦੇ 'ਚ ਕੋਈ ਮਨਾਹੀ ਨਹੀਂ ਗੀ। ਔਰ ਇਹ ਉਹਦੇ ਬਾਅਦ ਜਿਹੜੀ ਸ਼੍ਰੋਮਣੀ ਕਮੇਟੀ ਦੀ ਧਾਰਮਿਕ ਜਥੇਬੰਦੀ ਹੈ ਧਰਮ ਪ੍ਰਚਾਰ ਦੀ, ਉਹਨੇ ਉਹਨੂੰ ਕੰਡੈਮ ਕੀਤਾ ਔਰ ਕੰਡੈਮ ਕਰਕੇ ਕਿਹਾ ਵੀ ਇਹ ਤੂੰ ਗਲਤ ਗੱਲ ਕਰ ਰਿਹਾ। ਚਲੋ ਉਦੋਂ ਮਾੜਾ ਮੋਟਾ ਧਾਰਮਿਕ ਪ੍ਰਚਾਰ ਕਮੇਟੀ ਨੇ ਸਟੈਂਡ ਲਿਆ ਅਤੇ ਬਾਅਦ ਵਿੱਚ ਉਹਨੂੰ ਰਿਜਾਈਨ ਵੀ ਕਰਨਾ ਪੈ ਗਿਆ। ਇਸ ਕਰਕੇ ਇਹ ਜਿਹੜੇ ਜਥੇਦਾਰ ਆ ਜਦੋਂ ਇਹ ਨਿੱਜੀ ਲਾਲਚ ਵਿੱਚ ਆ ਜਾਂਦੇ ਆ, ਉਦੋਂ ਨਿੱਜੀ ਲਾਲਚ ਵਿੱਚ ਆ ਕੇ ਬੜੇ ਬੜੇ ਵੱਡੇ ਗੁਨਾਹ ਕਰਦੇ ਨੇ। ਭਾਈ ਜਥੇਦਾਰ ਬਣਾਉਣਾ ਹੀ ਉਹਨੂੰ ਚਾਹੀਦਾ ਜਿਹਦਾ ਪਿਛੋਕੜ ਚੰਗਾ ਹੋਏ, ਜਿਹੜਾ ਨਾਰਮਲ ਗ੍ਰੰਥੀ ਨਾ ਹੋਏ, ਜਿਹਦੇ ਪਿੱਛੇ ਰੋਟੀ ਖਾਣ ਵਾਲਾ ਜਾਂ ਪਰਿਵਾਰਕ ਖਿੱਤਾ ਹੋਏ। ਤੀਸਰਾ, ਉਹਨੂੰ ਪੋਲੀਟੀਕਲ ਸੂਝ ਹੋਏ ਥੋੜ੍ਹੀ ਬਹੁਤੀ, ਉਹ ਇਕੱਲਾ ਪ੍ਰਚਾਰਕ ਹੀ ਨਾ ਹੋਏ, ਉਹਨੂੰ ਸੂਝ ਵੀ ਹੋਏ। ਅਤੇ ਜੇ ਇਹ ਦੋਵੇਂ ਗੱਲਾਂ ਉਹਦੇ 'ਚ ਨਹੀਂ ਪਾਈਆਂ ਜਾਂਦੀਆਂ ਤਾਂ ਉਹਨੂੰ ਅਕਾਲਤਾ ਦਾ ਜਥੇਦਾਰ ਨਹੀਂ ਬਣ ਦੇਣਾ ਚਾਹੀਦਾ। ਪਰ ਇਹ ਬੱਚੇ ਜਿੱਦਾਂ ਤੁਸੀਂ ਸਾਰਾ ਇਹ ਉਦਾਹਰਨਾਂ ਦਿੱਤੀਆਂ ਹੈ, ਇਹ ਤਾਂ ਸਾਬਤ ਕਰਦੇ ਵੀ ਇਹ ਪੈਸਿਆਂ ਵਾਸਤੇ, ਥੈਲੀਆਂ ਵਾਸਤੇ ਇਹਨਾਂ ਨੇ ਆਪਣੀ ਵਿਚਾਰਧਾਰਾ ਜਿਹੜੀ ਆ ਇਹ ਮੋਸਟ ਕਰਪਟ ਬਣਾ ਲਈ ਆ। ਹਾਂਜੀ, ਇਹ ਤਾਂ ਕਰਦੇ ਹੀ ਹਰ ਜਿਹੜੀ ਗਲਤੀ ਆ ਉਹ ਤਕਰੀਬਨ ਜਿੱਦਾਂ ਜਿੱਦਾਂ ਅਦਾਰਿਆਂ ਦੀ ਗੱਲ ਆ, ਬਰਮੀਆਂ ਦੇ ਅਦਾਰੇ ਦੀ ਗੱਲ ਹੈ, ਉਸ ਅਦਾਰੇ ਤੋਂ ਉਸ ਜਥੇਦਾਰ ਨੇ ਪੈਸੇ ਲਏ ਆ, ਉਹਨਾਂ ਦੇ ਵਾਸਤੇ ਉਸੇ ਤਰੀਕੇ ਨਾਲ ਕੰਮ ਕੀਤਾ ਆ। ਬਿਲਕੁਲ, ਉਦੋਂ ਪੰਜ ਪਿਆਰੇ ਅੱਗੇ ਲਾ ਕੇ ਅਗਵਾਈ ਕਰਾਈ ਆ ਅਤੇ ਤਕਰੀਬਨ ਨਵੀਂ ਪਰੰਪਰਾ ਜਿਹੜੀਆਂ ਚੀਜ਼ਾਂ ਸੋ ਸਿੱਖ ਪੰਥ ਬੰਦ ਹੋਣੀ ਚਾਹੀਦੇ ਉਹ ਲਾਗੂ ਕਰਾ ਗਿਆ ਆ। ਔਰ ਇੱਦਾਂ ਹੀ ਜਿਹੜੇ ਆਪਣੇ ਜਥੇਦਾਰ ਇੱਕ ਹੋਰ ਆ ਆਪਣੇ ਗੱਲ ਕਰਦੇ ਆ, ਉਹਨੇ ਵੀ ਤਾਂ ਮੇਰਾ ਹਾਵਿਤ ਕੀ ਇੱਥੇ ਵੈਸਟਲੈਂਡ ਵੱਡੇ ਗੁਰਦੁਆਰੇ ਦੇ ਪ੍ਰਬੰਧਕਾਂ ਤੋਂ ਪੈਸੇ ਲੈ ਕੇ ਇਹ ਕਹਿਤਾ ਵੀ ਤੰਬਾਕੂ ਦੀ ਕਮਾਈ ਇਹ ਖਾ ਸਕਦੇ ਆ। ਇਹ ਕੋਈ ਇਹ ਪੈਸੇ ਥੈਲੀਆਂ ਵਾਸਤੇ ਕਰਦੇ ਆ। ਬਿਲਕੁਲ, ਔਰ ਇਹ ਜਿਹੜੀ ਵਿਚਾਰਧਾਰਾ ਇਹਨਾਂ ਨੇ ਜਿਹੜੀ ਪੰਥ ਵਿੱਚ ਇਹ ਵਿਚਰਦੀ ਆ ਵੀ ਜਥੇਦਾਰ ਬਣ ਕੇ ਇਹ ਥੈਲੀਆਂ ਇਕੱਠੀਆਂ ਕਰਦੇ ਆ, ਇਹ 'ਤੇ ਵੀ ਰੋਕਥਾਮ ਜਿਹੜੇ ਲੋਕ ਇਹਨਾਂ ਬਣਾਉਣ ਵਾਲੇ ਆ ਉਹਨਾਂ ਖੁੱਲ੍ਹੀ ਛੁੱਟੀ ਦਿੰਦੇ ਆ ਜਾਂ ਉਹ ਪਿੱਛੇ ਇਹਨਾਂ ਨੂੰ ਇਹ ਦੇਖਦੇ ਆ। ਅਸੀਂ ਉਸ ਜਿਨ ਕਿਹਾ ਸੀ ਤੰਬਾਕੂ ਬਾਰੇ, ਅਸੀਂ ਉਹਦੀ ਲਿਖਤੀ ਤੌਰ 'ਤੇ ਚੰਗੀ ਤਗੜੀ ਅਸੀਂ ਕੰਪਲੇਂਟ ਕੀਤੀ, ਉਹਦੇ ਬਿਹਾਫ 'ਤੇ ਸ਼੍ਰੋਮਣੀ ਕਮੇਟੀ ਨੇ ਮਤਾ ਵੀ ਪਾਸ ਕੀਤਾ ਔਰ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਗਜਟ ਵਿੱਚ ਵੀ ਆਇਆ। ਅਸੀਂ ਜਿੱਥੋਂ ਤੱਕ ਜਦੋਂ ਵੀ ਸਾਨੂੰ ਇਹ ਪਤਾ ਲੱਗਦਾ ਤਾਂ ਅਸੀਂ ਉਹ 'ਤੇ ਸਟੈਂਡ ਲੈਂਦੇ ਹਾਂ। ਤੁਹਾਨੂੰ ਪਤਾ ਉਸ ਜਥੇਦਾਰ ਦੀ ਜਿਹੜਾ ਸੀ ਲੰਗਰ ਦਾ ਵੀ ਜਿਹੜੀ ਚਿੱਠੀ ਦੇ ਕੇ ਬਾਅਦ 'ਚ ਉਹਦਾ ਹੁਕਮਨਾਮਾ ਬਣਾ ਦਿੱਤਾ। ਹਾਂਜੀ, ਉਹ ਕੈਨੇਡਾ ਸਿੱਖਾਂ ਦੇ ਵਿੱਚ, ਕੈਨੇਡਾ ਦੇ ਵਿੱਚ ਗੁਰਦੁਆਰਾ ਜਿਹੜੀਆਂ ਔਰ ਪਰਿਵਾਰਾਂ ਦੇ ਵਿੱਚ ਪਾੜ ਪਾਏ, ਉਸ ਜਥੇਦਾਰ ਦੀ ਕਰਤੂਤ ਸੀ। ਔਰ ਸਿਰਫ ਇਸ ਕਰਕੇ ਵੀ ਚਿੱਠੀ ਦੇ ਦਿੱਤੀ ਵੀ ਤੁਸੀਂ ਕੋਰਟ 'ਚ ਜਾ ਕੇ ਕਹਿ ਦਿਓ ਵੀ ਅਸੀਂ ਲੰਗਰ ਦੇ ਤੌਰ 'ਤੇ ਲੜ ਸਕਦੇ, ਇਹ ਲੜਨਾ ਸਾਡਾ ਹੱਕ ਆ, ਅਸੀਂ ਦਾਲ ਦੇ ਜਿਹੜੇ ਕਟੋਰੇ ਆ ਇੱਕ ਦੂਜੇ ਦੇ ਸਿਰ 'ਚ ਪਾ ਸਕਦੇ। ਉਸ ਗੁਰਦੁਆਰੇ ਸਿੱਖਾਂ ਨੇ ਆਪੋ ਜਿਹੜੀ ਲੜਾਈ ਕੀਤੀ ਆ, ਇੱਕ ਧਿਰ ਨੇ ਦੂਜੇ ਦੇ ਧਿਰ 'ਚ ਦਾਲਾਂ ਤੱਤੀਆਂ ਪਾ ਪਾ ਕੇ ਇਹ ਲੜੇ ਆ। ਉਹ ਜਦੋਂ ਕੋਰਟ 'ਚ ਜਾ ਕੇ ਬੰਦੇ ਚਾਰਜ ਕੀਤੇ ਗਏ, ਜਥੇਦਾਰ ਨੇ ਚਿੱਠੀ ਦੇ ਦਿੱਤੀ ਵੀ ਇਹਨਾਂ ਦਾ ਹੱਕ ਬਣਦਾ ਸੀ ਟਾਟ 'ਤੇ ਬਹਿ ਕੇ ਰੋਟੀ ਖਾਣ ਦਾ, ਦੂਜਿਆਂ ਨੂੰ ਰੋਕ ਸਕਦੇ ਸੀ, ਅਤੇ ਇਸ ਕਰਕੇ ਇਹ ਲੜਾਈ ਕਰਨ ਦੇ ਹੱਕਦਾਰ ਸੀ। ਅਤੇ ਉਹ ਬਾਅਦ ਦੇ ਵਿੱਚ ਉਹੀ ਜਿਹੜੀ ਲੜਾਈ ਆ ਉੱਥੇ ਕੈਨੇਡਾ ਦੇ ਵਿੱਚ ਕਈ ਸਾਲ ਲੰਗਰ ਦੇ ਨਾਂ 'ਤੇ ਲੜੀ ਗਈ ਜਿਹੜੀ ਕਿ ਯੂਕੇ ਉਸ ਤੋਂ ਬਚਿਆ ਰਿਹਾ ਵੀ ਯੂਕੇ ਦੇ ਸਾਰੇ ਦੇਸ਼ਾਂ 'ਚੋਂ ਲੜਾਈ ਗਈ। ਅੱਜ ਵੀ ਉਹ ਤਕਰੀਬਨ ਉਹਨਾਂ ਲੋਕਾਂ ਨੇ ਲੰਗਰ ਦਾ ਹੁਕਮਨਾਮਾ ਸਮਝ ਲਿਆ ਔਰ ਅੱਜ ਵੀ ਕੌਮ ਜਿਹੜੀ ਆ ਦੋ ਵਿਚਾਰਧਾਰਾ ਦੇ ਤੌਰ 'ਤੇ ਸਾਰੀ ਦੁਨੀਆਂ ਦੇ ਵਿੱਚ ਰਹੀ ਆ। ਇਹ ਉਸ ਜਥੇਦਾਰ 'ਤੇ ਕੰਡੇ ਬੀਜੇ ਆ, ਉਹਨੇ ਇਹ ਪੈਸੇ ਲੈ ਕੇ ਕੀਤਾ, ਕੈਨੇਡਾ ਵਾਲੇ ਲੋਕਾਂ ਤੋਂ ਪੈਸੇ ਲੈ ਕੇ ਕੀਤਾ ਔਰ ਇਹਨਾਂ ਥੈਲੀਆਂ ਲੈ ਕੇ ਜਥੇਦਾਰ ਵੇਖਦੇ ਆ। ਪਰ ਆਹ ਜਿਹੜਾ ਜਥੇਦਾਰ ਆ, ਜੇ ਇਹਨਾਂ ਸਾਰਿਆਂ ਦੀ ਹਿਸਟਰੀ ਗਿਣੋ ਜਿੱਦਾਂ ਤੁਸੀਂ ਗੱਲ ਕੀਤੀ ਆ, ਮੋਸਟ ਕਰਪਟ ਔਰ ਮੋਸਟ ਕੌਮ ਨੂੰ ਹਰ ਪੱਖੋਂ ਜਿਹੜਾ ਨੀਵਾਂ ਕਰਨ ਦੀ ਦਿਸ਼ਾ ਜਿਹੜੀ ਆ, ਹਰ ਤੀਏ ਦਿਨੇ ਕੋਈ ਨਾ ਕੋਈ ਚੁਣਦਾ ਆ, ਤੀਏ ਦਿਨ ਕੋਈ ਚੁਣਦਾ ਆ, ਇਹ ਇੱਦਾਂ ਚੁਣਦਾ ਵੀ ਇਹਨੂੰ ਪੁੱਛਣ ਵਾਲਾ ਕੋਈ ਨਹੀਂ। ਜਦੋਂ ਦਲਗੀਰ ਹੋਣਾ ਗੱਲ ਕੀਤੀ ਵੀ ਇਹਨੂੰ ਪੁੱਛਣ ਵਾਲਾ ਕੋਈ ਨਾ ਕੋਈ ਖਿੱਤਾ ਕ੍ਰੀਏਟ ਕਰਨਾ ਪਊਗਾ, ਅਦਰਵਾਈਜ਼ ਮੇਰਾ ਵੀ ਇਤਿਹਾਸ ਦੇ ਵਿੱਚ ਅਸੀਂ ਵੀ ਚਲਾਵੀਂ ਗੱਲ ਕਰਕੇ ਜੇ ਇਹਦਾ ਸਿੱਟਾ ਨਾ ਨਿਕਲੇ ਤਾਂ ਫਿਰ ਸਾਰਾ ਬਸ ਜਿੰਨਾ ਚਿਰ ਕੋਈ ਹੱਲ ਨਹੀਂ ਨਿਕਲਦਾ ਉਨੀ ਦੇਰ ਜਿੱਥੇ ਜਿੱਥੇ ਸੰਗਤ ਹੈਗੀ ਆ ਗੱਲ ਉਹ ਸੰਗਤ ਰੂਪ ਵਿੱਚ ਪੁੱਛ ਸਕਦੀ ਆ। ਔਰ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜਦੋਂ ਸੰਗਤ ਖੜੀ ਹੋ ਜਾਵੇ ਨਾ ਤਾਂ ਉਹ ਗੁਰੂ ਰੂਪ ਬਣ ਜਾਂਦੀ ਆ, ਅਤੇ ਜਦੋਂ ਗੁਰੂ ਰੂਪ ਬਣ ਜਾਵੇ ਤਾਂ ਫਿਰ ਇਹੋ ਜਿਹੜੇ ਜਥੇਦਾਰ ਭੱਜਦੇ ਨੇ। ਕਿਉਂਕਿ ਜਦੋਂ ਇਹ ਸਿੰਘ ਸਭਾ ਵੀ ਇਹਦੇ ਨਾਲ ਮੀਟਿੰਗ ਹੋਈ ਆ, ਇਹ ਮੀਟਿੰਗ ਅਸੀਂ ਬੜੀ ਸਿਸਟਮ ਦੇ ਨਾਲ ਮੀਟਿੰਗ ਕਰ ਰਹੇ ਹਾਂ, ਉਹਦੇ 'ਤੇ ਸਵਾਲ ਜਵਾਬ ਹੋ ਰਹੇ ਆ,
ਇਹਨੂੰ ਪ੍ਰਿੰਟਡ ਪੇਪਰ ਦਿੱਤਾ ਗਿਆ ਵੀ ਇਹਨਾਂ ਗੱਲਾਂ ਦਾ ਜਵਾਬ ਅਸੀਂ ਚਾਹੁੰਦੇ ਹਾਂ ਕਿ ਆਹ ਤੁਹਾਡੇ ਨਾਲ ਸੰਬੰਧਿਤ ਆ, ਲੇਕਿਨ ਇਹਨੂੰ ਪਰਚਾ ਚੁੱਕ ਕੇ ਜੇਬ 'ਚ ਪਾਈ, ਫਿਰ ਉਹਨੂੰ ਕਿਹਾ ਗਿਆ ਵੀ ਨਹੀਂ ਨਹੀਂ ਅਸੀਂ ਇੱਥੇ ਬੈਠੋ ਜਹੇਦਾਰ ਜੀ, ਤੁਹਾਨੂੰ ਆਦਰ ਸਤਿਕਾਰ ਦੇ ਨਾਲ ਤੁਹਾਥੋਂ ਸਵਾਲ ਦਾ ਜਵਾਬ ਲੈਣੇ ਆ। ਇਹ ਦੋ ਤਿੰਨ ਸਵਾਲ ਦੇ ਜਵਾਬ ਦੇ ਕੇ ਇਹ ਨਰਵਸ ਜਿਹਾ ਹੋ ਗਿਆ, ਇਹ ਸੋਚਿਆ ਵੀ ਹੁਣ ਮੇਰੇ ਕੋਲ ਜਵਾਬ ਕੋਈ ਨਹੀਂ। ਔਰ ਇਹ ਮੈਂ ਬੜੀ ਇੱਕ ਰਹਿਤ ਵਾਲਾ ਕੰਮ ਕੀਤਾ ਵੀ ਜਿਹੜੀ ਦਸਤ ਇਹਨੂੰ ਕਿਰਪਾਨ ਸਰੋਪੇ 'ਚ ਦਿੱਤੀ ਗਈ ਸੀ ਨਾਲ, ਇਹਨੂੰ ਉੱਥੋਂ ਛੱਡ ਕੇ ਗਿਆ, ਇਹਨੂੰ ਆਵਾਜ਼ ਮਾਰ ਕੇ ਜਹੇਦਾਰ ਸਾਹਿਬ ਤੁਸੀਂ ਆਪਣੀ ਕਿਰਪਾਨ ਜਿਹੜੀ ਸਤਿਕਾਰ ਦੇ ਨਾਲ ਇਹ ਲੈ ਜਾਓ। ਬਲ ਸਾਹਿਬ ਮੈਨੂੰ ਅਜੇ ਵੀ ਯਾਦ ਹੈ ਜਦੋਂ ਤੁਸੀਂ ਇੱਕ ਕੁਐਸਚਨ ਬਣਾ ਕੇ 20-25 ਕੁਐਸਚਨ ਬਣਾ ਕੇ ਰਿਕਾਰਡਿੰਗ ਆ, ਉਹ ਠੀਕ ਆ ਵੀ ਉਹਨਾਂ ਤੇ ਵੀ ਸਾਡਾ ਗਿਲਾ ਬਹੁਤ ਆ, ਪਰ ਉਹਨਾਂ ਨੇ ਗੱਲਾਂ ਐਡਮਿਟ ਕੀਤੀਆਂ, ਉਹਨਾਂ ਨੇ ਇਹ ਕਿਹਾ ਵੀ ਆਹ ਸਭ ਕੁਛ ਹੁੰਦਾ ਆ ਉੱਥੇ। ਨਹੀਂ, ਜਿਹੜੀ ਗੱਲ ਉਹਨਾਂ ਨੇ ਇਹ ਕਹੀ ਸੀ ਵੀ ਮੈਂ ਕੁਝ ਨਹੀਂ ਕਰ ਸਕਦਾ, ਜਦੋਂ ਕੁਝ ਨਹੀਂ ਕਰ ਸਕਦਾ ਫਿਰ ਉਹ ਜਥੇਦਾਰਬੰਦ ਦੀ ਲੋੜ ਕੀ ਪੈ ਗਈ। ਪਰ ਲੇਕਿਨ ਇਹ ਆ ਨਾ ਵੀ ਉਹਨਾਂ ਨੇ ਇਹ ਦੋਸ਼ ਇਹ ਵੀ ਉਹਨਾਂ ਸਾਰਿਆਂ 'ਚ ਐਡਮਿਟ ਕੀਤਾ ਵੀ ਦੋਸ਼ ਕਿਹੜੇ ਪਾਸੇ ਨੂੰ ਜਾ ਰਿਹਾ ਔਰ ਕਿਹੜੇ ਲੋਕ ਉੱਥੇ ਸਭ ਕੁਛ ਕਰਦੇ ਆ। ਉਹਨਾਂ ਨੇ ਕਿਹਾ ਉੱਥੇ ਜ਼ਬਰਦਸਤੀਆਂ ਜੋ ਧੱਕਾ ਲੋਕਾਂ ਨਾਲ ਹੋ ਰਿਹਾ ਵੀ ਉਹਦੀ ਇਕੱਲੇ ਦੀ ਆਵਾਜ਼ ਕੋਈ ਨਹੀਂ। ਦੇਖੋ ਬਦੰਤੀ ਸਾਹਿਬ ਐਡਮਿਟ ਕੀਤਾ ਉਹਨਾਂ 25-30 ਬੰਦਿਆਂ ਦੇ ਵਿੱਚ, ਆਪਣੇ 30 ਆਦਮੀ ਸੀ, 7 ਜਥੇਬੰਦੀਆਂ ਦੇ 3-3 4-4 ਸਾਰੇ ਬੰਦੇ ਬੈਠੇ ਸੀ। ਔਰ ਉਹ ਉਹਨਾਂ ਨੇ ਤਕਰੀਬਨ ਹੈਗਾ ਵੀ ਆਪਣੇ ਹੌਸਲੇ ਨਾਲ ਸਾਡੇ ਵਿੱਚ ਬਹਿ ਕੇ ਮੀਟਿੰਗ ਕੀਤੀ ਵੀ ਇਸ ਜਥੇਦਾਰ ਨੇ ਤਾਂ ਸਾਡੇ ਵਿੱਚ ਤਕਰੀਬਨ 1/2 ਘੰਟਾ ਦੀਆਂ ਬੈਠਿਆ। ਉਸੇ ਤਰ੍ਹਾਂ ਦਾ ਜਿਹੜੇ ਪ੍ਰਸ਼ਨ ਪ੍ਰਿੰਟ ਕਰਕੇ ਆਪਾਂ ਬਦੰਤੀ ਸਾਹਿਬ ਨਾਲ ਗੱਲ ਕੀਤੀ ਸੀ, ਉਸੇ ਸ਼ਕਲ ਦੀ ਪ੍ਰਿੰਟ ਕਰਕੇ ਇਹਦੇ ਨਾਲ ਗੱਲ ਕੀਤੀ ਸੀ, ਕਿਉਂਕਿ ਅਸੀਂ ਸੋਚਿਆ ਵੀ ਇਹਨਾਂ ਨੂੰ ਬਾਅਦ 'ਚ ਸਹੂਲਤ ਆ ਵੀ 1/1 ਕਰਕੇ ਸਾਡੇ ਨਾਲ ਚੀਜ਼ ਡਿਸਕਸ ਕਰ ਸਕਦੇ। ਅੱਛਾ ਜੀ, ਅੱਜ ਜਿਹੜੇ ਕੁਐਸਚਨ ਹੈ ਸਾਨੂੰ ਦੇ ਦਿਓ, ਹਾਂ ਇਹ ਤਾਂ ਤੁਹਾਨੂੰ ਜਵਾਬ ਬਾਅਦ 'ਚ ਭੇਜਾਂਗੇ। ਨਹੀਂ, ਇਹਨੂੰ ਉਸੇ ਵੇਲੇ ਪਰਚਾ ਇਕੱਠਾ ਕਰਕੇ ਉਹਨੂੰ ਮਰੋੜ ਕੇ ਜੇਲ੍ਹ 'ਚ ਪਾਉਣ ਦੀ ਕੋਸ਼ਿਸ਼ ਕੀਤੀ ਸੀ। ਮੈਂ ਜਹੇਦਾਰ ਸਾਹਿਬ ਸਤਿਕਾਰ ਕਰਦੇ ਹਾਂ ਤੁਹਾਡਾ ਵੀ ਇਹਨੂੰ ਪਰਚੇ ਨੂੰ ਖੋਲ੍ਹ ਕੇ ਇੱਥੇ ਹੀ ਪੜ੍ਹੋ। ਅਤੇ ਇਕਬਾਲ ਸਿੰਘ ਕਹਿੰਦਾ ਸੀ ਨਹੀਂ ਨਹੀਂ ਜੀ ਅਸੀਂ ਜਵਾਬ ਦਾਂਗੇ, ਸਾਨੂੰ ਕਹਿਣਾ ਵੀ ਤੁਹਾਡੇ ਬਾਰੇ ਵੀ ਤੁਹਾਡਾ ਹੈਗਾ ਚਿੱਠਾ। ਇੱਕ ਛੋਟੀ ਜਿਹੀ ਬ੍ਰੇਕ। And like a mobile, we do things your way. With our new UK Plan Super, you can now enjoy 6 GB of ultra-fast 4G data, unlimited UK minutes and texts, plus 100 international minutes to selected countries for the low price of just £15 for 30 days. Experience a faster world with our 4G network. Terms and conditions apply. To order your free SIM, visit likeamobile.co.uk today. Your data, your way. Like a mobile. Namaskar. Namaskar. Namaste. I love India. So, travel a lot? No, just on business. You love India without experiencing it? But I have experienced it right here on Air India. I always fly Air India. Me too. Now fly anywhere to anywhere. Earn and redeem miles via 27 Star Alliance partners. Air India. Proud to be Indian. Proud to be global. Already got your free Brian toy? Now you can collect the all-new Miss Herbert or Stunned Herbert when you buy car or home insurance through Confused.com. Tiger, dam hai, to rok le. Usman, agar tujh mein dam hai, to tu ab mujhe rok ke dikha. हाइड वेस्ट लंदन के सबसे शानदार होटल्स में से एक, विद 303 एयर कंडीशन रूम्स एंड स्वीट्स, वन ऑफ द लार्जेस्ट बैंक्वेट स्पेसेस इन लंदन, मीटिंग रूम फॉर अप टू 1200 पीपल, कॉन्फ्रेंसेस, म्यूजिकल फंक्शन, वेडिंग्स या कोई भी गैदरिंग, मनपसंद भोजन, शानदार आयोजन और बेहतरीन वेन्यू, 400 गाड़ियों की पार्किंग के साथ हिस्टन हाइट। फॉर बुकिंग्स कॉल 0208-572-1818। प्योर हेवन, नॉन अल्कोहलिक सेलिब्रेशन ड्रिंक्स, ऑल द फन विदाउट द अल्कोहल। प्योर हेवन, मेक एवरी मोमेंट अ
sparkling moment. Now available at selected Tesco stores and Amazon. ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਸੀਂ ਜਿਹੜਾ ਦੂਸਰਾ ਸਾਡਾ ਟੌਪਿਕ ਸੀ, ਟਾਈਮ ਤਾਂ ਸਾਡੇ ਕੋਲ ਅੱਜ ਥੋੜ੍ਹਾ ਹੀ ਹੈ, ਪਰ ਉਹਦੇ ਵਿੱਚ ਇੱਕ ਪਤਾ ਲੱਗਾ ਕਿ ਪੰਜਾਬ ਵਿੱਚ ਇੱਕ ਡੇਰੇ ਵਾਲੇ ਨੇ ਜਿਹੜੇ ਗੁਰੂ ਗ੍ਰੰਥ ਸਾਹਿਬ ਦੀਆਂ ਸੈਂਚੀਆਂ ਛਪਾਈਆਂ ਨੇ, ਉਸ ਵਿੱਚ ਉਹਨਾਂ ਨੇ ਆਪਣੇ ਵੱਲੋਂ ਕਿਹਾ ਵਾ ਵੀ ਇਹਦੇ 'ਚ ਕੰਨਾਂ ਲਾਵਾਂ ਇਹ ਜਿਹੜੀਆਂ ਨੇ ਇਹ ਦੂਰ ਕਰਨੀਆਂ ਨੇ ਜਾਂ ਲਗਾਉਣੀਆਂ ਨੇ। ਔਰ ਉਹਨਾਂ ਨੇ ਆਪਣੇ ਵੱਲੋਂ ਕਿਹਾ ਵੀ ਇਹ ਜਿਹੜੀ ਸਹੀ ਆ ਪੰਜਾਬੀ, ਇਹਨੂੰ ਅਸੀਂ ਸ਼ੁੱਧ ਕਰਨਾ। ਉਹ ਸ਼ੁੱਧ ਦੇ ਨਾਂ ਦੇ ਉੱਤੇ ਕਾਲ ਲੈ ਲਈ ਜੀ ਪਹਿਲੇ। ਹੈਲੋ ਜੇ ਆਪਾਂ ਰਿਪੈਂਟ ਕਰੀਏ ਨਾ, ਰਿਪੈਂਟ ਨੂੰ ਸਰ ਲਾਦੀ ਉਹ ਸਰਪੰਟ ਬਣ ਜਾਂਦੀ ਆ। ਅਸੀਂ ਬਾਹਰੋਂ ਸਾਰੇ ਕਹਿੰਦੇ ਅਸੀਂ ਸਾਰੇ ਕੈਨਾਤ ਵਿੱਚ ਉਹਦੇ ਪਾਣੀ 'ਚ ਰਹਿੰਦੇ ਹਾਂ, ਪਰ ਅੰਦਰੋਂ ਅਸੀਂ ਸਾਰੇ ਮੰਦੇ ਮੈਲੇ ਹੈਗੇ ਹਾਂ। ਜਿਹੜਾ ਸਰੂਪਾ ਹੈਗਾ ਉਹ ਸੱਪ ਹੈਗਾ, ਅਤੇ ਕਿਸੇ ਗਲਤ ਸਰੂਪਾ ਪਾਤਾ ਕਿਸੇ ਸਿਰ 'ਤੇ ਰੱਸਾ ਬੰਨਿਆ, ਉਹ ਕਹਿੰਦੇ ਮੈਂ ਤੁਹਾਨੂੰ ਘੜੀਸਿਆ ਨਾ, ਅਤੇ ਤੁਹਾਨੂੰ ਕੁੱਤੇ ਮੈਂ ਘੜੀਸ ਕੇ ਲੈ ਕੇ ਜਾਣਾ। ਤੁਸੀਂ ਮੰਨੇ ਨਹੀਂ ਨਾ, ਜਿੰਨੇ ਵੀ ਅਸੀਂ ਜਦ ਉੱਤੇ ਕਾਸ਼ ਉੱਡਦੇ ਹੈਗੇ ਹਾਂ, ਉਹ ਕਹਿੰਦਾ ਤੁਹਾਨੂੰ ਜ਼ਮੀਨ 'ਚ ਦਫਨਾ ਦੂੰਗਾ ਮੈਂ। ਇਹ ਕਹਿਣ ਵਾਸਤੇ ਉਹਦੀ ਕੁੱਲ ਮਲਕ ਦਾ ਹੁਕਮਨਾਮਾ ਹੈਗਾ, ਇਹ ਦਸ਼ਮੇਸ਼ ਚੜਾ ਦਾ। ਪੰਜਵੀਂ ਪਾਤਸ਼ਾਹ ਨੇ ਫਰਿਆਦ ਕੀਤੀ ਸੀਗੀ, ਤੇਰਾ ਭਾਣਾ ਮਿੱਠਾ ਲਾ ਗਈ, ਸਾਰੀ ਪੰਛੀ ਸੱਜ ਨਹੀਂ ਰਹੀ ਸੀ, ਤੇ ਦਸ਼ਮੇਸ਼ ਦਾ ਹੁਕਮਨਾਮਾ ਲਿਖਿਆ ਸੀ। ਉਹਦੀ ਆਵਾਜ਼ ਨੂੰ ਮਾਰੀ ਆਵਾਜ਼ ਉਹ ਤੋਂ ਨੀਚਾ ਕਹਿੰਦਾ ਸਾਈਂ ਦੱਸ ਕਿਹੜਾ ਤੇਰੇ ਮੂਹਰੇ ਖੜਾ, ਮੈਂ ਸਾਰਾ ਸਰਵਨਾਸ਼ ਕਰ ਦੂੰਗਾ। ਉਹਨੇ 10 ਲੱਖ ਦੀ ਫੌਜ ਉਡਾਤੀ ਸੀ, ਕੋਈ ਤੀਰ ਨਹੀਂ ਚੱਲਿਆ ਸੀ, 40 ਮੁਕਤੇ ਵੀ ਬਾਹਰ ਆ ਗਏ ਸੀ। ਇਸੇ ਤਰ੍ਹਾਂ ਮੋਦੀ 40 ਪਹਾੜਾਂ 'ਚ ਸੀ, ਅਲੀ ਦੇ ਨਾਲ ਦਿੱਤੀ ਦਾਵਤ, ਉਹਨਾਂ ਸਿਰ 40 ਮਾੜੀ ਸੋਲਜਰ ਅਤੇ 2 ਲੜਕੇ, ਉਹਨਾਂ ਪਿਆਸੇ ਮਾਰ ਦਿੱਤਾ ਇਹਨਾਂ ਨੂੰ। ਬਹੁਤ ਬਹੁਤ ਧੰਨਵਾਦ ਜੀ। ਫਿਰ ਗਲਤ ਨੂੰ ਦਸ਼ਮੇਸ਼ ਵਿੱਚ 40 ਮੁਕਤੇ ਸੀਗੇ, ਅਤੇ 40 ਦਾ ਹੈਗਾ ਸੀਕ੍ਰੇਟ ਕੋਡ, ਅੱਜ ਮੈਂ ਤੁਹਾਨੂੰ ਦੱਸ ਦਿੰਦਾ। ਇਹ ਹੈਗਾ 9 ਪਲਾਨਟਸ 12 ਸਟਾਰਸ 9 ਐਕਸਟਰਨਲ ਡੋਰਸ ਆਫ ਦਿਸ ਬੋਡੀ, ਬੋਡੀ ਮਾਇੰਡ ਐਂਡ ਸੋਲ ਸੀ 40, ਔਨ ਦਾ ਟੋਪ ਇਜ਼ ਆਲ ਮਾਈਟੀ ਗੋਡ 41, ਦੇ ਓਨਲੀ 1। ਉਹ ਕਹਿੰਦਾ ਸਾਰਿਆਂ ਕਹਿੰਦਾ ਪਿਆਰ ਮੁਹੱਬਤ ਨਾਲ ਰਹੋ, ਜੀਓ ਤੇ ਜੀਣ ਦਿਓ, ਜਿਵੇਂ ਲੈ ਲਏ ਫੁਗੇ ਮੈਂ ਫੁਗੇਟ। ਅਸੀਂ ਫੁਗੇਟ ਨਹੀਂ ਕਰਾਂ, ਸਾਡੀ ਜ਼ਿੰਦਗੀ ਕਾਇਨਾਤ ਕੀ ਖੁਸ਼ੀ ਨਹੀਂ ਆਏਗੀ। ਜੇ 84 ਕੋਈ ਵਰਡ ਨਹੀਂ ਹੈਗਾ, ਉਹ ਕਹਿੰਦਾ ਚੋਰ ਰਾਸੀ, ਅਤੇ ਜਦੋਂ ਵੀ ਅਸੀਂ ਇਨਸਾਨ ਦਾ ਜੰਮ ਲੈਂਦੇ ਅਸੀਂ ਚੋਰੀਆਂ ਕਰਦੇ ਹਾਂ, ਠੀਕ ਹੈ, ਅਸੀਂ ਸਭ ਕੁਛ ਸਾਨੂੰ ਵੀ ਮਿਲੀ ਜਾਵੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਜਿਹੜਾ ਅਸੀਂ ਟੌਪਿਕ ਹੁਣ ਸ਼ੁਰੂ ਕੀਤਾ ਸੀ ਉਹਦੇ ਵਿੱਚ ਸਮੇਂ ਸਮੇਂ ਨਾਲ ਜਦੋਂ ਵੀ ਗੁਰਬਾਣੀ ਉੱਤੇ ਕੁਝ ਲੋਕ ਕਿੰਤੂ ਕਰਦੇ ਸਨ, ਉਹਦੇ 'ਚ ਰਾਮ ਰਾਏ ਵੀ ਸੀ, ਇੱਕ ਗੁਰੂ ਸਾਹਿਬ ਦਾ ਲੜਕਾ, ਜਿਨ ਬਾਣੀ ਨੂੰ ਕਹਿ ਦਿੱਤਾ ਇਹ ਗਲਤ ਲਿਖਿਆ ਗਿਆ, ਮਿੱਟੀ ਮੁਸਲਮਾਨ ਕੀ ਪੇੜੇ ਪਈ ਘੁਮਿਆਰ। ਜਿੱਦਾਂ ਉਸਨੂੰ ਕਹਿ ਦਿੱਤਾ ਨਹੀਂ ਜੀ ਇੱਥੇ ਆਉਣਾ ਚਾਹੀਦਾ ਸੀ ਮਿੱਟੀ ਬੇਈਮਾਨ ਕੀ। ਇਸੇ ਤਰ੍ਹਾਂ ਹੁਣ ਇੱਕ ਡੇਰੇਦਾਰ ਜਿਹੜਾ ਕਹਿੰਦਾ ਜੀ ਕਿਤੇ ਕੰਨਾਂ ਭੁੱਲ ਗਏ ਨੇ, ਕਿਤੇ ਲਾਵਾਂ ਲਾਉਣੀਆਂ ਨੇ, ਇਹਨਾਂ ਨੂੰ ਵਿਅਕਤੀ ਪੁੱਛੇ। ਹੈਲੋ, ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਗੱਲ ਇਹ ਵੀ ਜਿਹੜੀ ਤੁਸੀਂ ਗੱਲ ਛੇੜੀ ਹੈ, ਮੈਂ ਇਹਦੇ ਬਾਰੇ ਇੰਟਰਨੈਟ 'ਤੇ ਬਹੁਤ ਕੁਛ ਦੇਖਿਆ ਵੀ ਗੁਰੂ ਗ੍ਰੰਥ ਸਾਹਿਬ ਦੀਆਂ ਸੈਂਚੀਆਂ ਤਿਆਰ ਕੀਤੀਆਂ ਨੇ, ਕਿਉਂਕਿ ਸਰੂਪਤਾ ਤਿਆਰ ਕਰਨ 'ਤੇ ਪਾਬੰਦੀ ਹੈ ਪੰਜਾਬ 'ਚ, ਕਾਨੂੰਨੀ ਤੌਰ 'ਤੇ ਸ਼੍ਰੋਮਣੀ ਕਮੇਟੀ ਹੀ ਕਰ ਸਕਦੀ ਹੈ ਅਤੇ ਦਿੱਲੀ ਕਮੇਟੀ ਕਰ ਸਕਦੀ ਦਿੱਲੀ 'ਚ, ਅਤੇ ਸੈਂਚੀਆਂ ਤਿਆਰ ਕੀਤੀਆਂ, ਸੈਂਚੀਆਂ ਵਿੱਚ ਕੰਨਾ ਬਿੰਦੀ ਕੌਮੇ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਨੇ ਲਾ ਕੇ ਗੁਰਬਾਣੀ ਵਿੱਚ ਤਬਦੀਲੀਆਂ ਕੀਤੀਆਂ ਗਈਆਂ ਨੇ। ਦੇਖੋ, ਅਸੀਂ ਜਿੱਦਾਂ ਪ੍ਰਿੰਸੀਪਲ ਸਾਹਿਬ ਸਿੰਘ ਨੇ ਟੀਕਾ ਕੀਤਾ, ਹੋਰਾਂ ਨੇ ਕੀਤਾ, ਅੰਗਰੇਜ਼ੀ 'ਚ ਕੀਤੇ ਨੇ, ਮੈਂ ਵੀ ਕੀਤਾ ਅੰਗਰੇਜ਼ੀ ਟ੍ਰਾਂਸਲੇਸ਼ਨ, ਅਸੀਂ ਕਿਤੇ ਵੀ ਗੁਰਬਾਣੀ ਦੇ ਵਿਚਕਾਰ ਜਿੱਥੇ ਗੁਰਬਾਣੀ ਹੈ ਨਾ ਉੱਥੇ ਜਦੋਂ ਸਰੂਪ ਦੇ ਤੌਰ 'ਤੇ ਛਾਪਦੇ ਹਾਂ ਉੱਥੇ ਇਸ ਤਰ੍ਹਾਂ ਦੀ ਹਰਕਤ ਨਹੀਂ ਕਰ ਸਕਦੇ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਜਿਹੜੀ ਹੈ ਉਹ ਜਿਸ ਤਰ੍ਹਾਂ ਜਿਸ ਰੂਪ ਵਿੱਚ ਸਾਡੇ ਕੋਲ
ਕਰਤਾਰਪੁਰ ਦੀ ਬੀੜ ਜਾਂ ਦਮਦਮੀ ਬੀੜ 'ਚ ਮਿਲੀ ਹੈ ਅਸੀਂ ਸਿਰਫ ਉਹੀ ਰੱਖ ਸਕਦੇ ਹਾਂ। ਅਤੇ ਜੇਕਰ ਉਹਦੇ 'ਚ ਕੋਈ ਤਬਦੀਲੀ ਕਰਦਾ, ਜੇਕਰ ਉਹਦੇ 'ਚ ਕੋਈ ਚੇਂਜ ਕਰਦਾ ਹੈ ਤਾਂ ਮੈਂ ਸਮਝਦਾ ਵੀ ਉਹ ਬੜੀ ਗਲਤ ਹਰਕਤ ਹੈ। ਅਤੇ ਜੇ ਇਸ ਹਰਕਤ ਦਾ ਨਤੀਜਾ ਇਹ ਹੋਏਗਾ ਕਿ ਜਿਹੜਾ ਹੋਰ ਵੀ ਲੋਕ ਤੁਹਾਡੇ 'ਤੇ ਕਰ ਸਕਣਗੇ, ਕੱਲ੍ਹ ਨੂੰ ਜਿਹੜਾ ਅਸੀਂ ਕਿੰਤੂ ਕਰਦੇ ਹਾਂ ਵੀ ਜਿਹੜਾ ਗੁਰਬਾਣੀ ਦੇ ਨਾਲ ਛੇੜਛਾੜ ਹੁੰਦੀ ਹੈ, ਇਹ ਛੇੜਛਾੜ ਜਿਹੜੀ ਹੈ ਇਹਦੀ ਸਖ਼ਤ ਨਿੰਦਾ ਕੀਤੀ ਜਾਣੀ ਚਾਹੀਦੀ ਮੈਂ ਸਮਝਦਾ। ਹਾਂਜੀ, ਪਰ ਦਲਗੀਰ ਸਾਹਿਬ ਇੱਕ ਗੱਲ ਹੋਰ ਹੈ, ਜਿਹੜੇ ਸਿੱਖ ਮਿਸ਼ਨਰੀ ਵਾਲੇ ਆ, ਹਾਂਜੀ, ਮਿਸ਼ਨਰੀ ਜਿਹੜੇ ਆਪਣੇ ਆਪ ਨੂੰ ਕਹਿੰਦੇ ਆ, ਹਾਂਜੀ, ਇਹ ਵੀ ਕਈ ਗੱਲਾਂ ਤੇ ਕਿੰਤੂ ਕਰਦੇ ਆ। ਦੇਖੋ ਉਹ ਗੱਲ ਜਿਹੜੀ ਨਾ ਨੁਕਤਾ ਦੂਸਰਾ, ਜਿਹੜੇ ਤਾਂ ਗੁਰੂ ਜੇ ਤਾਂ ਤੁਸੀਂ ਕਿਸੇ ਗੱਲ ਬਾਰੇ ਆਪਣੇ ਵਿਚਾਰ ਅਲੱਗ ਰੱਖਦੇ ਹੋ ਫਿਲਾਸਫੀ ਸਿਧਾਂਤ ਦੇ ਤੌਰ ਤੇ, ਇਹ ਗੱਲ ਤੇ ਉਹ ਵੀ ਜਿਹੜੀ ਹੈ ਸਿਧਾਂਤ ਦੇ ਤੌਰ ਤੇ ਹੀ ਹੋਣੀ ਚਾਹੀਦੀ ਹੈ। ਪਰ ਜਿੱਥੋਂ ਤੱਕ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਦੀ ਗੱਲ ਹੈ ਉਹ ਬੜੀ ਸ਼ਰਮਨਾਕ ਹਰਕਤ ਹੈ। ਅਸੀਂ ਤਾਂ ਜਾਣਦੇ ਹਾਂ ਰਾਮ ਰਾਏ ਦੀ ਕਹਾਣੀ ਵੀ, ਉਹਦੇ ਵਿੱਚ ਜਦੋਂ ਉਹਨੇ ਇੱਕ ਸ਼ਬਦ ਬਦਲਣ ਦੀ ਕੋਸ਼ਿਸ਼ ਕੀਤੀ ਤਾਂ ਉਸ ਨੂੰ ਇੰਨੀ ਵੱਡੀ ਸਜ਼ਾ ਦਿੱਤੀ ਗਈ ਸੀ। ਪਰ ਇਸ ਵੇਲੇ ਤਾਂ ਸਰੂਪ ਜਿਹੜਾ ਹੈ, ਵੈਸੇ ਮੈਂ ਦੱਸਦੇ ਚੌਕ ਮਹਿਤਾ ਡੇਰੇ ਤੋਂ ਛਪਿਆ, ਮੈਂ ਇਹ ਨਹੀਂ ਕਹਿੰਦਾ ਵੀ ਉਹਨਾਂ ਨੇ ਆਪ ਛਾਪੇ ਜਾਂ ਉਹਨਾਂ ਦੇ ਨਾਂ 'ਤੇ ਛਪਿਆ, ਪਰ ਜੇ ਉਹਨਾਂ ਦੇ ਨਾਂ 'ਤੇ ਗਲਤ ਛਪਿਆ ਤਾਂ ਉਹਨਾਂ ਨੂੰ ਇਸਦੀ ਤਰਦੀਦ ਕਰਨੀ ਚਾਹੀਦੀ ਹੈ। ਅਤੇ ਜੇ ਉਹਨਾਂ ਨੇ ਚੌਂਕ ਮਹਿਤੇ ਡੇਰੇ ਵਾਲੇ ਨੇ ਛਾਪਿਆ ਤਾਂ ਫਿਰ ਬਹੁਤ ਗਲਤ ਗੱਲ ਕੀਤੀ ਹੈ। ਇਹ ਜਿਹੜੀ ਨਾ ਇਹ ਅਸਲ 'ਚ ਇਸ ਵੇਲੇ ਸਾਡੀ ਜਿਹੜੀ ਕੇਂਦਰੀ ਅਥਾਰਟੀ ਜਿਹੜੀ ਨਾ ਉਹ ਕਮਜ਼ੋਰ ਹੋਈ ਹੋਈ ਹੈ। ਇੱਕ ਮੈਂ ਹੋਰ ਗੱਲ ਪੁੱਛਾਂ, ਜਿਹੜੀ ਗੁਰਮੁਖੀ ਲਿਪੀ ਆ, ਗੁਰਬਾਣੀ ਜਿਹੜੀ ਆ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਲਿਖੀ ਗਈ ਆ, ਜਿਸ ਹਿਸਾਬ ਨਾਲ ਆਪਾਂ ਗੁਰਮੁਖੀ ਲਿਪੀ ਵੀ ਉਹਨੂੰ ਕਹਿੰਦੇ ਹਾਂ, ਹਾਂਜੀ, ਉਹਦੇ ਨਾਲ ਸ਼ੁੱਧ ਪੰਜਾਬੀ ਦਾ ਤਾਂ ਵਾਸਤਾ ਹੀ ਕੋਈ ਨਹੀਂ। ਗੱਲ ਇਹ ਹੈ ਇਹ ਅਸਲ 'ਚ ਲਿਪੀ ਵੀ ਜਿਹੜੀ ਨਾ ਇਹ ਬਹੁਤ ਡਿਵੈਲਪ ਹੋਈ ਹੈ, ਪਹਿਲਾਂ ਬ੍ਰਹਮੀ 'ਚੋਂ ਟਾਕਰੀ ਠਾਕਰੀ ਉਹਦੇ 'ਚੋਂ ਨਿਕਲੀ, ਲੰਡੇ ਵੀ ਇਹਦੇ ਨਾਲ ਦੇ ਨੇ। ਸੋ ਉਹ ਜਿਹੜੀ ਹਰ 20-50 ਸਾਲ ਬਾਅਦ ਨਾ ਲਿਪੀ ਤੇ ਬੋਲੀ ਸਭ ਬਦਲਦੀਆਂ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੜੀਆਂ ਬਾਣੀ ਦੇ ਵਿੱਚ ਭਗਤਾਂ ਦੀ ਬਾਣੀਆਂ ਜਾਂ ਗੁਰੂ ਸਾਹਿਬਾਂ ਦੀਆਂ ਬਾਣੀਆਂ, ਉਹਦੇ ਵਿੱਚ ਬੋਲੀਆਂ ਦਾ ਤੇ ਮੁੱਢਲੇ ਦਾ ਮੁੱਢਲੇ ਤੌਰ ਤੇ ਵੀ ਫਰਕ ਆ। ਬੋਲੀਆਂ ਹੀ ਬਹੁਤ ਨੇ, ਦੇਖੋ ਮਰਾਠੀ ਨਾਮਦੇਵ ਦੀ ਮਰਾਠੀ ਹੈ, ਇਸ ਤਰ੍ਹਾਂ ਜਿਹੜੀ ਹੈ ਬ੍ਰਿਜੀ ਭਾਸ਼ਾ ਬਹੁਤ ਜ਼ਿਆਦਾ ਹੈਗੀ ਹੈ, ਉਹਨੂੰ ਅਸੀਂ ਸ਼ੁੱਧ ਪੰਜਾਬੀ ਦੇ ਲਫ਼ਜ਼ ਨਾਲ ਤੇ ਅਸੀਂ ਜੋੜ ਹੀ ਨਹੀਂ ਸਕਦੇ, ਬਿਲਕੁਲ ਨਹੀਂ ਜੋੜ ਸਕਦੇ, ਬਿਲਕੁਲ ਹੀ ਇਹ ਗਲਤ ਹੈ। ਅਸੀਂ ਉਹਦੇ ਅਰਥ ਕਰ ਸਕਦੇ ਹਾਂ, ਟੀਕਾ ਛਾਪ ਸਕਦੇ ਹਾਂ, ਪਰ ਉਹਦੇ ਵਿੱਚੋਂ ਅਸੀਂ ਛੇੜਛਾੜ ਨਹੀਂ ਕਰ ਸਕਦੇ। ਜਦੋਂ ਅਸੀਂ ਛੇੜਛਾੜ ਕਰਦੇ ਹਾਂ ਇਹਦਾ ਮਤਲਬ ਸਾਡਾ ਇਹ ਪਤਾ ਹੈ ਅਸੀਂ ਕੀ ਕਰ ਰਹੇ ਹੁੰਦੇ ਹਾਂ, ਅਸੀਂ ਕਰ ਰਹੇ ਹਾਂ ਗੁਰੂ ਜਿਹੜਾ ਸੀ ਅਸੀਂ ਉਹਦੇ ਨਾਲ ਜ਼ਿਆਦਾ ਸਿਆਣੇ ਹਾਂ। ਗੁਰੂ ਸਾਹਿਬ ਵੀ ਇਹ ਕਰ ਸਕਦੇ ਸੀ ਨਾ, ਗੁਰੂ ਸਾਹਿਬ ਨੇ ਉਸ ਨੂੰ ਸ਼ੁੱਧ ਰੂਪ ਵਿੱਚ ਜਿੰਨਾ ਕੁ ਉਸ ਵੇਲੇ ਤੱਕ ਸੀਗਾ ਉਹਨਾਂ ਨੇ ਜਿਸ ਤਰ੍ਹਾਂ ਰੂਪ ਵਿੱਚ ਉਹਨੂੰ ਸ਼ੁੱਧ ਰੂਪ 'ਚ ਮਿਲੀ ਉਹਨਾਂ ਨੇ ਉਸੇ ਤਰ੍ਹਾਂ ਕੀਤਾ। ਜੇ ਅਸੀਂ ਉਹਦੇ ਚੇਂਜਿਸ ਕਰਦੇ ਹਾਂ ਦੈਟ ਮੀਨਸ ਅਸੀਂ ਆਪਣੇ ਆਪ ਨੂੰ ਗੁਰੂ ਤੋਂ ਜ਼ਿਆਦਾ ਸਿਆਣੇ ਸਮਝਦੇ ਹਾਂ, ਔਰ ਮੈਂ ਸਮਝਦਾ ਵੀ ਇਹ ਗੁਰੂ ਸਾਹਿਬ ਦੀ ਤੌਹੀਨ ਹੈ, ਗੁਰੂ ਗ੍ਰੰਥ ਸਾਹਿਬ ਦੀ ਤੌਹੀਨ ਹੈ। ਇਹਨਾਂ ਲੋਕਾਂ ਨੂੰ ਵੀ ਉਹੋ ਜਿਹੀ ਸਜ਼ਾ ਮਿਲਣੀ ਚਾਹੀਦੀ ਹੈ ਜਿਹੜੀ ਰਾਮ ਰਾਏ ਵਾਸਤੇ ਗੁਰੂ ਸਾਹਿਬ ਨੇ, ਗੁਰੂ ਹਰਿਰਾਏ ਸਾਹਿਬ ਨੇ ਕੀਤੀ ਸੀ, ਜਾਂ ਉਸ ਤੋਂ ਬਾਅਦ ਤੇਜਾ ਸਿੰਘ ਪਸੌੜ ਵਾਸਤੇ 1927 ਵਿੱਚ ਧਾਰਮਿਕ ਸਲਾਹਕਾਰ ਕਮੇਟੀ ਨੇ ਉਸ ਨੂੰ ਖਾਰਜ ਕੀਤਾ ਸੀਗਾ। ਇਹੋ ਜਿਹੀ ਜਿਹੜੀ ਹੈ ਸਜ਼ਾ ਇਹਨਾਂ ਨੂੰ ਵੀ ਮਿਲਣੀ ਚਾਹੀਦੀ ਹੈ। ਤੁਹਾਡੇ ਮੈਂ ਵਕਤ ਜ਼ਿਆਦਾ ਨਹੀਂ ਲੈਂਦਾ, ਪਰ ਇੱਕ ਗੱਲ ਮੈਂ ਫਿਰ ਵੀ ਕਹਿਣਾ ਚਾਹਾਂਗਾ ਬਈ ਸਾਨੂੰ ਇੱਕ ਸੈਂਟਰਲ ਅਥਾਰਟੀ ਦੀ ਲੋੜ ਹੈ, ਕੈਸੇ ਸੈਂਟਰਲ ਬੋਰਡ ਦੀ ਇੱਕ ਸੈਂਟਰਲ ਜਿਹੜੀ ਕਮੇਟੀ ਦੀ ਲੋੜ ਹੈ, ਜਿੱਦਾਂ ਧਾਰਮਿਕ ਸਲਾਹਕਾਰ ਕਮੇਟੀ ਹੋਇਆ ਕਰਦਾ ਸੀ ਉਸ ਨੂੰ ਦੁਬਾਰਾ ਰਿਵਾਈਵ ਕਰਨ ਦੀ ਜ਼ਰੂਰਤ ਹੈ, ਜਿਹਦੇ 'ਚ ਸਿੱਖ ਵਿਦਵਾਨ ਔਰ ਜਿਹੜੇ ਪ੍ਰਚਾਰਕ ਨੇ, ਸਿੱਖ ਜਥੇਬੰਦੀਆਂ ਦੇ ਮੁਖੀ ਨੇ, ਜਿਹੜੇ ਕਿ ਧਾਰਮਿਕ ਜਥੇਬੰਦੀਆਂ ਦੇ ਮੁਖੀ ਨੇ, ਉਹਨਾਂ ਨੂੰ ਸ਼ਾਮਿਲ ਕਰਕੇ ਅਤੇ ਇਹਨਾਂ ਦੇ ਜਿਹੜੇ ਮਸਲੇ ਨੇ ਉੱਤੇ ਲਿਆਂਦੇ ਜਾਣ, ਭਾਵੇਂ ਉਹ ਮਸਲਾ ਗੁਰਬਚਨ ਸਿੰਘ ਦਾ, ਭਾਵੇਂ ਪਹਿਲਾਂ ਵਿਦਾਂਤੀ ਦਾ ਸੀ, ਭਾਵੇਂ ਜਿੱਦਾਂ ਤੁਸੀਂ ਮਨਜੀਤ ਸਿੰਘ ਦਾ ਦੱਸ ਕੇ ਉੱਠੋ, ਮਨਜੀਤ ਸਿੰਘ ਦੀ ਤਾਂ ਹੋਰ ਕਈ ਗੱਲਾਂ ਵੀ ਮੇਰੇ ਕੋਲ ਹੈਗੀਆਂ ਨੇ, ਜਿੱਦਾਂ ਉਹਨਾਂ ਨੇ ਮਕਲਾਊਡ ਕੋਲੋਂ ਵੀ ਪੈਸੇ ਲੈਣ ਦੀ ਕੋਸ਼ਿਸ਼ ਕੀਤੀ, ਇਹ ਸਾਰੀਆਂ ਹਰਕਤਾਂ ਸ਼ਰਮਨਾਕ ਤਰ੍ਹਾਂ, ਇਹਨਾਂ ਸਾਰਿਆਂ ਦੀ ਇੰਪੀਚਮੈਂਟ ਕੀਤੀ ਜਾਣੀ ਚਾਹੀਦੀ। ਜਿੱਦਾਂ ਜਿਹੜਾ ਨਾ ਮਹਾਦੋਸ਼ ਅਭਿਆਨ ਜਿਹੜਾ ਲਾ ਕੇ ਅਭਿਯੋਗ ਜਿਹੜਾ ਕੀਤਾ ਜਾਣਾ ਚਾਹੀਦਾ, ਮੈਂ ਸਮਝਦਾ ਵੀ ਆਪਾਂ ਨੂੰ ਇਸ ਗੱਲ ਨੂੰ ਫਲੋਟ ਕਰਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਜਿਹੜਾ ਆਪਣੇ ਬਲ ਸਾਹਿਬ ਤੁਹਾਨੂੰ ਵੀ ਯਾਦ ਹੋਏਗਾ, ਸੰਤ ਜੈਲ ਸਿੰਘ ਸ਼ਹੀਦ ਭਾਈ ਸੰਜਣਾ ਸੋਹਣਾ ਨੇ ਇੱਕ ਵਾਰੀ ਇੱਕ ਇੱਦਾਂ ਦਾ ਬਿਆਨ ਦਿੱਤਾ ਸੀ ਕਿ ਜਿਹੜਾ ਵੀ ਗੁਰੂ ਗ੍ਰੰਥ ਦਾ ਕੰਨਾ ਜਾਂ ਬਿੰਦੀ ਚੇਂਜ ਕਰਨਾ ਚਾਹੁੰਦਾ ਉਹਦੇ ਵਿੱਚ ਪਰਮਾਤਮਾ ਉੱਦਾਂ ਹੀ ਛੇਕ ਉੱਚ ਕਰ ਦੂਗਾ ਬੰਦੇ 'ਚ। ਹਾਂ ਬਿਲਕੁਲ ਮੇਰੇ ਖਿਆਲ, ਕਿਉਂਕਿ ਇਹ ਜਿਹੜੀ ਆ ਨਾ, ਦੇਖੋ ਇਹ ਸਿਧਾਂਤਕ ਤੌਰ 'ਤੇ ਹੁਣ ਕਈ ਜਿਹੜੇ ਆਪਣੇ ਤੁਰੇ ਫਿਰਦੇ ਨਾ ਮੇਰਾ ਡੇਰਿਆਂ ਦੇ ਵਿੱਚ, ਹਾਂਜੀ, ਹੁਣ ਕੋਈ ਜਮਾਂਦਰੂ ਬੰਦਾ ਆਪਣੇ ਪਰਿਵਾਰਕ ਤੌਰ 'ਤੇ ਸੱਸੇ ਨੂੰ ਸ਼ਸ਼ਾ ਬੋਲੇ, ਹਾਂਜੀ, ਅਤੇ ਉਹ ਆਖੇ ਜੀ ਮੈਂ ਤਾਂ ਹੁਣ ਜਿੱਥੇ ਸਰਦਾਰ ਲਿਖਣਾ ਆ ਉੱਥੇ ਮੈਨੂੰ ਤਾਂ ਸੱਸੇ ਅਤੇ ਪੈਰਾਂ 'ਚ ਬਿੰਦੀ ਪਾਉਣੀ ਪੈਣੀ ਆ। ਇਹ ਜਿਹੜੇ ਅਨਪੜ੍ਹ ਤੁਰੇ ਫਿਰਦੇ ਆ ਸਾਰੀ ਕੌਮ ਨੂੰ ਗੁੰਮਰਾਹ ਕਰਦੇ ਡੇਰਿਆਂ ਦੇ ਵਿੱਚ, ਇਹ ਬੰਦੇ ਗਾਂਹ ਫਿਰ ਉਹਨਾਂ ਨੂੰ ਸ਼ਰਾਰਤੀ ਟੱਕਰ ਪੈਂਦੇ ਆ। ਹੁਣ ਆ ਜਿੱਦਾਂ ਇਸ ਡੇਰੇ ਦੀ ਸੰਪਰਦਾ ਦੀ ਗੱਲ ਕੀਤੀ ਆ, ਮੇਰਾ ਵੀ ਇਹਨਾਂ ਨੂੰ ਕੋਈ ਨਾ ਕੋਈ ਸ਼ਰਮ ਹੋਣੀ ਚਾਹੀਦੀ, ਪਰ ਜਿਹੜੀ ਜੇ ਚੀਜ਼ ਇਹ ਕਰਦੇ ਆ ਇਹਦੀ ਰੋਕਥਾਮ ਹੋਣੀ ਚਾਹੀਦੀ ਆ।
ਔਰ ਇਹਨੂੰ ਕਟਹਿਰੇ 'ਚ ਇਹ ਵੀ ਕਟਹਿਰੇ 'ਚ ਖੜ੍ਹੇ ਕਰਨ ਵਾਲੀ ਗੱਲ ਆ। ਬਿਲਕੁਲ ਹੀ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ 'ਚ ਭਗਤਾਂ ਦੀ ਬਾਣੀ ਆ, ਹਿੰਦੁਸਤਾਨ ਦੇ ਖਿੱਤਿਆਂ 'ਚ ਦਿਸ਼ਾਵਾਂ ਦੀ ਬਾਣੀ ਆ, ਵੱਖ ਵੱਖ ਬੋਲੀਆਂ ਦੀ ਵਿੱਚ ਬਾਣੀ ਆ, ਉਹ ਗੁਰਮੁਖੀ ਦੇ ਵਿੱਚ ਲਿਖੀ ਗਈ ਆ ਸ਼ਬਦਾਂ ਦੇ ਵਿੱਚ, ਲੇਕਿਨ ਉਹਦੇ ਵਿੱਚ ਕੋਈ ਛੇੜਛਾੜ ਨਹੀਂ ਹੋ ਸਕਦੀ। ਉਹ ਜਿਹੜਾ ਕਰੂਗਾ ਉਹ ਭੁਗਤੂਗਾ। ਇਹ ਤਾਂ ਪੰਥ ਦੇ ਸਿੱਧੇ ਪਹਿਲੇ ਪੁਰਾਣੇ ਵੀ ਫੈਸਲੇ ਆ, ਉਹ ਸਾਂਝੇ ਨਾਲ ਸਿੰਘ ਖਾਲਸਾ ਪਿੰਡਰਾਣਾ। ਇਸ ਕਰਕੇ ਕੁਛ ਬੰਦਿਆਂ ਦੀ ਉਹਨਾਂ ਨੇ ਦਿਖਾ ਨੂੰ ਦੇਖ ਕੇ ਉਸ ਸਮੇਂ ਕਿਹਾ ਸੀ, ਜਿੱਦਾਂ ਹੁਣ ਤੁਸੀਂ ਆਪਾਂ ਮਹਿਸੂਸ ਕਰਦੇ ਹਾਂ, ਉਹਨਾਂ ਨੇ ਰਾਗਮਾਲਾ ਤੇ ਗੱਲ ਹੋਈ ਸੀ ਉਹਨਾਂ ਨੇ ਇਸ ਚੀਜ਼ ਨੂੰ ਪੱਥਰ ਅਤੇ ਲਕੀਰ ਕਹਿ ਕੇ, ਅਤੇ ਉਹਨਾਂ ਨੇ ਐਂ ਮੇਰਾ ਵੀ ਇਸ ਚੀਜ਼ 'ਤੇ ਸਪੱਸ਼ਟ ਕਿਹਾ ਆ, ਸਿੱਖਾਂ ਨੂੰ ਉਸ ਚੀਜ਼ 'ਤੇ ਸਪੱਸ਼ਟ ਰਹਿਣਾ ਚਾਹੀਦਾ। ਕੋਈ ਬੰਦਾ ਵੀ ਸੈਂਚੀ ਛਾਪਣ ਦੀ ਕੋਸ਼ਿਸ਼ ਕਰੇ, ਕੋਈ ਗੁਟਕਾ ਛਾਪਣ ਦੀ ਕੋਸ਼ਿਸ਼ ਕਰੇ, ਉਹਦਾ ਸਿੱਖ ਪੰਥ ਜਿਹੜਾ ਬਹੁਤ ਸਖਤ ਨੋਟਿਸ ਲਊਗਾ, ਉਹਨੂੰ ਬਕਾਇਦਾ ਤੌਰ 'ਤੇ ਪੰਥ ਦੇ ਸਾਹਮਣੇ ਲਿਆਊਗਾ, ਔਰ ਉਸ ਬੰਦੇ ਨੂੰ ਤਕਰੀਬਨ ਸਿੱਖੀ ਤੋਂ ਉਹਦਾ ਛੁਟਕਾਰਾ ਕੀਤਾ ਜਾਊਗਾ, ਜਿੱਦਾਂ ਵੀ ਹੋਊਗਾ। ਨਾਲੇ ਬਲਸਰ ਜਿਹੜੀ ਕੋਈ ਪ੍ਰੈਸ ਵੀ ਇੱਦਾਂ ਛਾਪਦੀ ਆ, ਉਹ ਪ੍ਰੈਸ 'ਤੇ ਵੀ ਐਕਸ਼ਨ ਹੋਣਾ ਚਾਹੀਦਾ, ਕੱਲਾ ਇਹ ਨਹੀਂ ਕੋਈ ਕੱਲਾ ਛਪਾਉਣ ਵਾਲੇ, ਪ੍ਰੈਸ 'ਤੇ ਵੀ ਐਕਸ਼ਨ। ਜਦੋਂ ਮੇਰਾ ਆ ਵੀ ਹੁਣ ਕੁਰਾਨ ਸ਼ਰੀਫ ਆ, ਬਾਕੀ ਇੱਕ ਧਾਰਮਿਕ ਗ੍ਰੰਥ ਆ, ਕੋਈ ਵੀ ਬੰਦਾ ਕਿਸੇ ਗ੍ਰੰਥ ਨਾਲ ਛੇੜਛਾੜ ਕਰੇ, ਦੁਨੀਆਂ ਦੇ ਵਿੱਚ ਹੇਠਲੀ ਉਤਲੀ ਹੋ ਜਾਂਦੀ ਆ। ਹੁਣ ਤੁਸੀਂ ਦੇਖੋ ਨਾ, ਸਿੱਖ ਕਿਉਂ ਜੇ ਮਾਮੂਲੀ ਸਰਕਾਰਾਂ ਹੁੰਦੀਆਂ, ਹਾਂ ਸਿੱਖ ਜੇ ਉਹਨਾਂ ਦਾ ਕੋਈ ਨੋਟ ਤਬਦੀਲੀ ਕਰੇ ਜਾਂ ਨਕਲੀ ਛਾਪੇ, ਉਹਨੂੰ ਸਜ਼ਾ ਵਾ, ਸਜ਼ਾ। ਇਹਨੂੰ ਤਾਂ ਅਸੀਂ ਧੁਰ ਦੀ ਬਾਣੀ ਕਹਿੰਦੇ ਹਾਂ। ਜੋ ਧੁਰ ਦੀ ਬਾਣੀ 'ਚ ਕੋਈ ਇਹੋ ਜਿਹੀ ਨਕਲੀ ਚੀਜ਼ ਪਾਉਂਦਾ ਵਾ ਜਾਂ ਉਹਦੇ 'ਚ ਤਬਦੀਲੀ ਕਰਨ ਦੀ ਕੋਸ਼ਿਸ਼ ਕਰਦਾ ਵਾ, ਤਾਂ ਉਹ ਤਾਂ ਬਹੁਤ ਵੱਡੀ ਸਜ਼ਾ ਹੋਣੀ ਚਾਹੀਦੀ। ਸਿੱਖ ਪੰਥ ਨੇ ਤਾਂ ਉਹਨਾਂ ਸਮਿਆਂ 'ਚ ਨਹੀਂ ਇਹ ਚੀਜ਼ ਬਖਸ਼ੀ, ਜਦੋਂ ਸਿੱਖ ਪੰਥ ਦੀ ਗਿਣਤੀ ਬਹੁਤ ਘੱਟ ਸੀ, ਖਿੱਤੇ ਦੇ ਵਿੱਚ ਸੀਮਤ ਸੀ, ਲੇਕਿਨ ਹੁਣ ਸਿੱਖ ਪੰਥ ਇਹੋ ਜਿਹੇ ਬੰਦਿਆਂ ਨੂੰ ਬਿਲਕੁਲ ਬਖਸ਼ੀ ਹੋਈ ਹੋਈ। ਜਿਹੜੇ ਡੇਰੇਦਾਰ ਜਿਹੜੇ ਆ ਨਾ, ਤਕਰੀਬਨ ਇਹਨਾਂ ਦਾ ਵੀ ਮੇਰਾ ਹਾਲ ਜਿਹੜਾ ਥੋੜ੍ਹਾ ਬਹੁਤਾ ਪਾਪ ਦਾ ਕੜਾਹ ਆ ਨਾ, ਉਹ ਭਰਿਆ ਹੁਣ ਪਤੀਲਾ ਥੋੜ੍ਹਾ ਇਹਨਾਂ ਦਾ ਵੀ ਹਿੱਲਣ ਵਾਲਾ। ਇਹ ਸਾਰੇ ਗਰਕ ਗਏ ਆ, ਜੋ ਕੁਛ ਆ ਜਥੇਦਾਰਾਂ ਦੀ ਕਰਤੂਤ ਆ ਨਾ, ਇਹ ਆਪਣੇ ਆਪ 'ਚ ਗਰਕ ਰਹੇ ਆ। ਇਹ ਸਾਰਾ ਇਹ ਨਿੱਜੀ ਲਾਲਚ ਦੇ ਤਹਿਤ ਹੋ ਰਿਹਾ। ਹਰ ਬੰਦਾ ਸਮਝਦਾ ਵੀ ਮੈਂ ਆਪਣੇ ਆਪ ਨੂੰ ਵੱਡਾ ਵਿਦਵਾਨ ਦੱਸਾਂ ਅਤੇ ਮੈਨੂੰ ਚਾਰ ਪੈਸੇ ਆ ਜਾਣ, ਮੈਂ ਆਪਣੀ ਕਮਾਈ ਦੇ ਨਾਲ ਆਪਣਾ ਪਰਿਵਾਰ ਪਾਲ ਲਵਾਂ। ਇਹ ਨਿੱਜੀ ਲਾਲਚ ਹੈ, ਇਹ ਤੋਂ ਵੱਧ ਸੱਜਣ ਠੱਗ ਨੀਤੀ ਆ ਨਾ, ਇੱਕ ਕਮਾਈ ਕਰਨ ਦੀ ਸੱਜਣ ਠੱਗ ਨੀਤੀ ਆ, ਜਿਹੜੀ ਕੌਮ ਦੀ ਮਿਲਾਵਟ ਵਿੱਚ ਸ਼ਾਮਿਲ ਹੋ ਚੁੱਕੀ ਆ। ਅੱਗੇ ਪੱਧਰੇ ਦਿਸਦੇ ਸੀ ਖਾਂਦੇ ਪੀਂਦੇ, ਹੁਣ ਇਹ ਵਿੱਚ ਬੈਠੇ ਆ ਚੌਂਕੜੇ ਮਾਰ ਮਾਰ ਕੇ, ਤੇ ਇਸ ਕਰਕੇ ਇਹਦੀ ਵਿਲੱਖਣਤਾ ਜਿਹੜੀ ਇਹਦੇ ਵਿੱਚੋਂ ਆਪਣੀ ਕੱਢਣੀ ਪੈਣੀ ਪੰਥ ਨੂੰ, ਔਰ ਪੰਥ ਨੂੰ ਪਹਿਰਾ ਦੇਣਾ ਪੈਣਾ ਉਚੇਚੇ ਤੌਰ 'ਤੇ। ਇਹ ਕਿਸੇ ਵੀ ਕੀਮਤ ਤੱਕ ਜਾ ਕੇ ਪਹਿਰਾ ਦੇਣਾ ਪੈਣਾ, ਇਹ ਨਹੀਂ ਗਾ ਵੀ ਸਿਰਫ ਗੱਲਾਂ ਦੇ ਨਾਲ ਹੀ ਆ, ਜਿੱਥੇ ਜਿੱਥੇ ਵੀ ਸਾਨੂੰ ਖੜ੍ਹਨਾ ਪਿਆ ਉੱਥੇ ਸਾਨੂੰ ਖੜ੍ਹਨਾ ਪੈਣਾ, ਇਹਨਾਂ ਨਾਲ ਸਾਡਾ ਟੱਕਰਾ ਹੋਣਾ ਜ਼ਰੂਰੀ ਆ। ਹੁਣ ਮੈਂ ਜਿੱਦਾਂ ਗੱਲ ਕਰਦਾ, ਮੈਂ ਤੁਹਾਨੂੰ ਚੇਤਾ ਕਰਾਉਣ ਲੱਗਾ ਸੀ, ਆਪਣੇ ਜਥੇਦਾਰ ਗੁਰਦਿਆਲ ਸਿੰਘ ਅਜਨੋਹਾ ਤੁਹਾਡੇ ਸਮੇਂ ਦੇ ਵਿੱਚ, ਆਪਣੇ ਸਮੇਂ ਦੇ ਵਿੱਚ ਉਹਨਾਂ ਨੇ ਆਪਣੇ ਬੜੇ ਤਕੜੇ ਤਕੜੇ ਸਿਧਾਂਤਕ ਫੈਸਲੇ ਕੀਤੇ ਆ, ਔਰ ਨਿਰੰਕਾਰੀਆਂ ਦੇ ਖਿਲਾਫ ਜਿਹੜਾ ਗੁਰਮਤਾ ਉਹਨਾਂ ਨੇ ਕੀਤਾ ਸੀ, ਔਰ ਤਕਰੀਬਨ ਨੇ ਕਿਹਾ ਵੀ ਇਹ ਉਦੋਂ ਬਾਅਦ ਇਹਨਾਂ ਜਥੇਦਾਰਾਂ ਨੇ ਬੜੀ ਤਕੜੀ ਗਿਰਾਵਟ ਦੇਖੀ ਆ। ਇਹਨਾਂ ਦੇ ਆਪਣੇ ਇਤਿਹਾਸ ਨੂੰ ਪੜ੍ਹਦੇ ਨਹੀਂ ਪਿਛਲੇ ਨੂੰ, ਲੇਕਿਨ ਇਹ ਗਿਰਾਵਟ ਦੇ ਜਿਹੜੀ ਆ, ਗਿਰਾਵਟ ਦੇ ਵਿੱਚ ਸਿੱਖ ਕੌਮ ਸੁੱਟਣ ਵਾਲੇ ਜਿਹੜੇ ਆ, ਇਹ ਸਜ਼ਾ ਦੇ ਹੱਕਦਾਰ, ਇਹਨਾਂ ਦੇ ਵਾਸਤੇ ਕਟਹਿਰਾ ਚਾਹੀਦਾ। ਹਾਂਜੀ, ਹੁਣ ਟਾਈਮ ਆਪਣੇ ਕੋਲ ਥੋੜ੍ਹਾ, ਵੈਸੇ ਜਦੋਂ ਜਥੇ ਅਜਨੋਹਾ ਸਾਹਿਬ ਨੇ ਜਿਹੜਾ ਹੁਕਮਨਾਮੇ ਦੇ ਉੱਤੇ ਜਦੋਂ ਮਨਜੀਤ ਸਿੰਘ ਖਹਿਰਾ ਲੈ ਕੇ ਆਇਆ ਸੀ ਪ੍ਰਪੋਜ਼ਲ ਨਿਰੰਕਾਰੀਆਂ ਵੱਲੋਂ ਵੀ ਅਸੀਂ ਮਾਫ਼ੀ ਮੰਗਦੇ ਹਾਂ ਅਕਾਲ ਤਖ਼ਤ ਸਾਹਿਬ 'ਤੇ ਪੇਸ਼ ਹੋ ਜਾਂਦੇ ਹਾਂ, ਤਾਂ ਉਦੋਂ ਵੀ ਇਸ ਉੱਤੇ ਕਾਫ਼ੀ ਬਹਿਸ ਹੋਈ ਸੀ ਔਰ ਇੱਕ ਬੜਾ ਵੱਡਾ ਇਕੱਠ ਹੋਇਆ ਸੀ, ਅਤੇ ਉਹਦੇ 'ਚ ਇਹ ਕਿਹਾ ਗਿਆ ਸੀ ਵੀ ਜਿਹੜਾ ਹੁਕਮਨਾਮਾ ਵਾ ਉਹ ਨਾ ਤਾਂ ਵਾਪਸ ਲਿਆ ਜਾ ਸਕਦਾ ਅਤੇ ਨਾ ਇਹਨੂੰ ਵਾਪਸ ਕੀਤਾ ਜਾ ਸਕਦਾ। ਇਸ ਕਰਕੇ ਇਹ ਇਹੋ ਜਿਹੇ ਜਿਹੜੇ ਸਟੈਂਡ ਉਦੋਂ ਲੈ ਗਏ ਬੜੇ ਤਗੜੇ ਸਟੈਂਡ ਸੀ, ਅੱਜ ਦੇ ਜਥੇਦਾਰਾਂ ਨੂੰ ਉਦਾਂ ਦੇ ਸਟੈਂਡ। ਆਪਾਂ ਨੂੰ ਮੇਰਾ ਖਿਆਲ ਉਸ ਸਮੇਂ ਦਾ ਇਤਿਹਾਸ ਲੈ ਕੇ ਜਥੇਦਾਰਾਂ ਦੀ ਇਤਿਹਾਸਿਕ ਹਿਸਟਰੀ ਜਿਹੜੀ ਆ ਨਾ, ਜਿਹੜਾ ਸਹੀ ਪੱਖ ਸਾਹਮਣੇ ਲਾਉਣਾ ਚਾਹੀਦਾ, ਘੱਟੋ ਘੱਟ ਸੰਗਤ ਨੂੰ ਵੀ ਪਤਾ ਲੱਗੇ ਵੀ ਅੱਜ ਦੇ ਇਹ ਜਿਹੜੇ ਆ ਮੋਸਟ ਕਰਪਟ ਜਿਹੜੇ ਜਥੇਦਾਰ ਆ ਇਹ ਕਿਸ ਕਿਸਮ ਦੇ, ਅਤੇ ਉਸ ਤੋਂ ਛੁਟਕਾਰਾ ਕਿੱਦਾਂ ਪਾਉਣਾ ਚਾਹੀਦਾ। ਅੱਜ ਸਾਡਾ ਸਮਾਂ ਇੱਥੇ ਹੀ ਸਮਾਪਤ ਹੋ ਜਾਂਦਾ ਜੀ, ਅਸੀਂ ਤੁਹਾਨੂੰ ਮਿਲਾਂਗੇ ਫਰਾਈਡੇ 8:30 to 9:30। ਵਾਹਿਗੁਰੂ ਜੀ ਕਾ ਖਾਲਸਾ।
Leica Mobile, we do things your way. With our new UK Plan Super, you can now enjoy 6GB of ultra-fast 4G data, unlimited UK minutes and texts, plus 100 international minutes to selected countries for the low price of just £15 for 30 days. Experience a faster world with our 4G network. Terms and conditions apply. To order your free SIM, visit leicamobile.co.uk today. Your data, your way. Leica Mobile. Hi, main hu Mona. अगर आप जानना चाहते हैं ये साल आपके लिए रिलेशनशिप को लेकर, बच्चों को लेकर या फिर करियर को लेकर कैसा रहेगा, देखना मत भूलिएगा अक्षर ज्ञान, ओनली ऑन एमए टीवी। टाइगर, दम है तो रोक ले। उस्मान, अगर तुझ में दम है तो तू अब मुझे रोक के दिखा। Namaste. I love India. So, travel a lot? No, just on business. You love India without experiencing it. But I have experienced it right here on Air India.